बाबे तारे चार चक नौ खंड पृथ्वी सच्चा टोआ। भाई गुरदास जी ने जगत गुरु बाबा साहिब श्री गुरु नानक देव जी के उन्हें जीवन चोजा बखूबी बयान किया अपनी पितरवार के तो उसके ही कुछ अंश जिसनों के आधार लैके अज आप प्रोग्राम के गुरु इतिहास सरवण करांगे। सो किवें गुरु बाबे ने बख्शिशा कीतियां साढ़े नाल ज्ञानी बलविंदर सिंह जी लुधियाने वाले अज के विचार भी शामिल ने। सो ज्ञानी जी आप जी का स्वागत करते हैं, फतेह अर्ज करते हैं जी। वाहेगुरु जी का खालसा वाहेगुरु जी की फतेह। सो ज्ञानी जी आप चाहवांगे कि ये जो गुरु बाबे ने तारिया जा जा के भाई साहब तो इवें बयान कर देंगे ने कि बाबे तारे चार चक नौ खंड पृथ्वी सच्चा टोआ। सो किवें किवें बख्शिशा हुई हैं, सो उहदी विचार असीं आप जी पासों सरवण करदे हां जी। सतगुरु नानक देव जी महाराज, जगत गुरु बाबा नानक, भाई साहब जी ने तो इतों तक कह दिता है कि जदों धरती ते भार जिहड़ा इन्ना कु पै चुकिया सी कि परमात्मा गाड़ी धरती ने पुकार की पुकार की कि हे वाहिगुरु जीओ, मेरे को ये भार चुकया नहीं जा रहा। तो धरती की पुकार सुन के उस परिपूर्ण परमात्मा वालों आप नारायण कला तार जग में परवरे हो। आप नारायण जेडे ने इस संसार दे विच आ गए ने, सुनी पुकार दा तार प्रभ गुरु नानक जग माहे पठाया। कहिंदे ने आप नारायण इस संसार दे विच आए ने, ते जिथे जिथे भी कोई ताड़विया बैठा है, जिथे जिथे भी कोई लुट खसुट हो रही है, जिथे भी धर्म के नाँ के उत्ते ठगी हो रही है, धर्म के नाँ के उत्ते धोखा हो रहा वा, उत्थे उत्थे ही गुरु नानक देव जी महाराज जाके उन्हां लोकां नूं समझाया कि भलिओ ये धर्म नहीं है, ये धर्म नहीं है, धर्म के नाँ के उत्ते तुहाडे नाल ठगी हो रही है। बाबे तारे चार चक नौ खंड पृथ्वी सच्चा टोआ, चार चक चारे दिशावां दे वल सतगुरु नानक देव जी महाराज गए ने। उत्थे जाके कोई नूरशाह जादूगरनी वर्गी बैठी है, कोई सज्जन ठग वर्गा बैठा है, कोई पकौड़े राक्षस वर्गा बैठा है, कोई वली कंधारी वर्गा बैठा है। उत्थे उत्थे जाके गुरु नानक देव जी महाराज जी ने उन्होंने जाके हलूणिया, सच का उपदेश दिता है कि बंदे तू किस पासे तुरे, ये जिहड़ा पासा तू चुनिया होया वा ये ठीक नहीं है। हुण जो गुरु नानक देव जी महाराज सुल्तानपुर दे विच गए ने, ते जो वेही तो बहर आए, वेही तो बहर आण के ते शमशान घाट दे विच बैठ गए ने। लोकी नगर दे लोकी जाके माता नानकी जी नूं जिहड़ी उन्हां तों वड्डी भैण बीबी नानकी जी जी सुल्तानपुर दे विच रह रहे सन, उन्हां नूं जाके आख्या कि तुहाडा वीर डुब गया, कोई कहिंदे तुहाडा वीर रुड़ गया है, कोई कह रहा कि तुहाडे वीर नूं नदी दे विच किसी जानवर ने खा लिया। हुण बेबे नानकी जिहड़ी गुरु नानक देव जी महाराज जी तों 5 साल वड्डे ने, कहिंदी मेरी मेरा वीर ते संसार दे लोकां नूं तारन वास्ते आया। भरोसा विश्वास इन्ना है बेबे नानकी दा कि मेरा वीर जिहड़ा है संसार दे लोकां नूं तारन वास्ते आया, वो आप किवें डुब सकदा, उहनूं कौन डुब सकदा। सब तों पहला भरोसे वाला गुरसिख जिहनूं कह सकदे आ बेबे नानकी, बेबे नानकी क्योंकि उन्होंने वीर नूं मन लिया। हाँ जी, वैसे वड्डियां वास्ते छोटियां नूं मनना थोड़ा औखा हुंदा है, क्योंकि ज्यादातर वो अपने आप नूं वड्डा समझदे रहिंदे ने कि मैं ही वड्डा हां, क्योंकि मैं इहदे नाल उमर च वड्डा वड्डा हां। पर मैं समझदा कि बेबे जी दा एक भैणा वाला लाड भी उहदे विच सी, क्योंकि उह प्यार बड़ा सी उहनां दा, पर उस लाड नूं उहनां ने जो धार्मिक रूप दे विच प्रवान कीता, ते प्रवान ही नहीं कीता मतलब वो गवाह बन गए उस चीज़ दे। आ जिहड़ा छोटा जिहा कोई इंसीडेंट थोड़ी है, सारे पासे रौला पै गया सी, क्योंकि विरोधी तो डीकन डे सी भी कोई गल हाथ आए साडे।
ਕਹਿਣ ਵਾਲਿਆਂ ਨੇ ਤੇ ਇਹ ਵੀ ਕਹਿ ਦਿੱਤਾ ਕਿ ਉੱਥੇ ਕੋਈ ਘੁਟਾਲਾ ਹੋ ਗਿਆ ਸੀ, ਮੋਦੀਖਾਨੇ 'ਚ ਘੁਟਾਲਾ ਹੋ ਗਿਆ, ਤੇ ਹੁਣ ਉਸ ਗੱਲ ਦਾ ਸਾਹਮਣਾ ਕਰਨ ਦੀ ਜਗ੍ਹਾ ਦੇ ਉੱਤੇ ਇਹ ਪਤਾ ਨਹੀਂ ਸੁਸਾਈਡ ਕਰ ਲਿਆ ਜਾਂ ਕੀ ਕਰ ਲਿਆ, ਮਤਲਬ ਉਹ ਲਫ਼ਜ਼ ਵੀ ਸਾਡੇ ਵਾਸਤੇ ਬੋਲਣੇ ਔਖੇ ਨੇ, ਪਰ ਮਤਲਬ ਉਹਨਾਂ ਹਾਲਾਤਾਂ ਦੇ ਵਿੱਚ ਜੇ ਕਿ ਇੰਨੇ ਦ੍ਰਿੜ ਵਿਸ਼ਵਾਸ ਦੇ ਵਿੱਚ ਬੇਬੇ ਜੀ ਖੜੇ ਨੇ ਤੇ ਇਹ ਬੜੀ ਵੱਡੀ ਗੱਲ ਸੀ ਜੀ। ਹਾਂਜੀ, ਜੇ ਇਹ ਇਤਿਹਾਸ ਵੱਲ ਵੇਖ ਲਈਏ ਤੇ ਪਹਿਲੀ ਸਿੱਖ ਬੇਬੇ ਨਾਨਕੀ ਹੈ, ਬਿਲਕੁਲ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਛਾਣਿਆ, ਤੇ ਜਦੋਂ ਲੋਕੀ ਆਣ ਕੇ ਕਹਿੰਦੇ ਨੇ ਕਿ ਗੁਰੂ ਨਾਨਕ ਡੁੱਬ ਗਿਆ, ਗੁਰੂ ਨਾਨਕ ਜਿਹੜਾ ਪਤਾ ਨਹੀਂ ਕਿਸੇ ਜਾਨਵਰ ਨੇ ਹੜਪ ਲਿਆ ਜਾਂ, ਤੇ ਬੇਬੇ ਨਾਨਕ ਕਹਿੰਦੇ ਨਹੀਂ, ਮੇਰਾ ਵੀਰ ਨੂੰ ਐਸਾ ਕੋਈ ਨਾ ਕੋਈ ਹੜਪ ਸਕਦਾ, ਨਾ ਕੋਈ ਉਹਨੂੰ ਡੁੱਬ ਸਕਦਾ, ਨਾ ਉਹ ਰੁੜ ਸਕਦਾ, ਮੇਰਾ ਵੀਰ ਜਿਹੜਾ ਇਹ ਵੀ ਕੋਈ ਕਲਾ ਵਰਤਾ ਰਿਹਾ ਵਾ, ਬਿਲਕੁਲ ਕਲਾ ਵਰਤਾ ਰਿਹਾ ਵਾ। ਤੇ ਜਦੋਂ ਵੇਈ ਤੋਂ ਬਾਹਰ ਆਏ ਨੇ ਗੁਰੂ ਪਿਤਾ ਜੀ ਤੇ ਕਹਿੰਦੇ ਨੇ ਸ਼ਮਸ਼ਾਨ ਘਾਟ ਦੇ ਵਿੱਚ ਆਣ ਕੇ ਬੈਠ ਗਏ ਨੇ, ਸ਼ਮਸ਼ਾਨ ਘਾਟ ਦੇ ਵਿੱਚ ਆਣ ਕੇ ਬੈਠ ਗਏ ਨੇ। ਜਦੋਂ ਮਰਦਾਨਾ ਜੀ ਨੇ ਰਵਾਬ ਵਜਾਈ ਹੈ, ਕੀਰਤਨ ਹੋਇਆ ਵਾ, ਤੇ ਸਾਰਾ ਸੁਲਤਾਨਪੁਰ ਜਿਹੜਾ ਉੱਥੇ ਆ ਗਿਆ, ਸਾਰੇ ਸੁਲਤਾਨਪੁਰ ਆਣ ਕੇ ਬਾਬਾ ਜੀ ਨੂੰ ਨਮਸਕਾਰ ਕੀਤੀ ਹੈ। ਦੌਲਤ ਰਾਏ ਵੀ ਆਇਆ ਵਾ, ਤੇ ਦੌਲਤ ਰਾਏ ਆਣ ਕੇ ਕਹਿੰਦਾ ਬਾਬਾ ਜੀ ਇਹ ਤੁਹਾਡੇ ਬਹਿਣ ਲਈ ਜਗ੍ਹਾ ਠੀਕ ਨਹੀਂ, ਸ਼ਮਸ਼ਾਨ ਘਾਟ ਹੈ, ਕਿੱਥੇ ਆਣ ਕੇ ਤੁਸੀਂ ਬਹਿ ਗਏ ਜੀ, ਮਹੱਲਾ ਨੂੰ ਛੱਡ ਕੇ ਜਿਹੜੇ ਜਿਹੜੇ ਬਣੇ ਬੰਗਲੇ ਨੇ, ਸੋਹਣੇ ਦੁਆਰੇ ਬਣੇ ਹੋਏ ਨੇ, ਉਹਨਾਂ ਨੂੰ ਛੱਡ ਕੇ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਆਣ ਕੇ ਬੈਠ ਗਏ ਜੀ। ਪਟਵਾਰੀ ਦਾ ਪੁੱਤ ਹੋਏ, ਹਾਂਜੀ ਪਟਵਾਰੀ ਦਾ ਪੁੱਤ, ਉਸ ਵੇਲੇ ਦਾ ਪਟਵਾਰੀ, ਅੱਜ ਕੱਲ੍ਹ ਦਾ ਫਾਈਨਾਂਸ ਮਿਨਿਸਟਰ ਦੇ ਰੂਪ 'ਚ ਮੰਨਿਆ ਜਾ ਰਿਹਾ, ਅਤੇ ਮਤਲਬ ਘਰ ਪਰਿਵਾਰ ਤੋਂ ਬਹੁਤ ਸੌਖੇ ਸਨ ਉਸ ਪੱਖ ਤੋਂ ਵੇਖਿਆ ਜਾਏ, ਤੇ ਫਿਰ ਮੋਦੀ ਦਾ ਜਿਹੜਾ ਡਿਊਟੀ ਕਰ ਰਹੇ ਸੀ ਉਹ ਵੀ ਇੱਕ ਬੜੀ ਪਦਵੀ ਸੀਗੀ, ਤੇ ਉੱਥੇ ਤਾਂ ਲੋਕਾਂ ਨੂੰ ਝੋਲੀਆਂ ਭਰ ਭਰ ਕੇ ਲੁਟਾ ਕੇ ਆਏ ਨੇ, ਸੋ ਸਮਾਜਿਕ ਤੌਰ 'ਤੇ ਵੀ ਬੜਾ ਰੁਤਬਾ ਉਸ ਵੇਲੇ ਤੱਕ ਪਾਤਸ਼ਾਹ ਜੀ ਦਾ ਪ੍ਰਗਟ ਹੋ ਚੁੱਕਾ ਸੀ ਜੀ। ਅਤੇ ਜਦੋਂ ਦੌਲਤ ਰਾਏ ਇੰਨੀ ਗੱਲ ਕਹਿ ਰਿਹਾ ਵਾ, ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੇਰੇ ਬਹਿਣ ਵਾਸਤੇ ਜਗ੍ਹਾ ਇਹੋ ਹੀ ਠੀਕ ਹੈ, ਕਿਉਂਕਿ ਜਿਹੜੇ ਘਰਾਂ ਦੇ ਵਿੱਚ ਜਿਹੜੇ ਮਹੱਲਾਂ ਦੇ ਵਿੱਚ ਤੁਸੀਂ ਗੱਲ ਕਰਦੇ ਨੇ ਨਾ ਵੀ ਉਸ ਮਹੱਲਾਂ ਦੇ ਵਿੱਚ ਜਾ ਕੇ ਤੁਸੀਂ ਰਹਿਣਾ ਸੀ ਜਾਂ ਤੁਸੀਂ ਸਾਡੇ ਮਹੱਲਾਂ ਦੇ ਵਿੱਚ ਆਉਂਦੇ, ਸਾਡੇ ਘਰਾਂ ਦੇ ਵਿੱਚ ਆਉਂਦੇ, ਕਹਿੰਦੇ ਨੇ ਉਹਨਾਂ ਘਰਾਂ ਦੇ ਵਿੱਚ ਜੇ ਚਾਰ ਭਰਾ ਵਾ ਤੇ ਪੰਜ ਕੰਧਾਂ ਵੀ ਵੱਜੀਆਂ ਹੋਈਆਂ ਨੇ, ਉਹਨਾਂ ਘਰਾਂ ਦੇ ਵਿੱਚ ਬੜੇ ਬੜੇ ਬਖੇਰੇ ਨੇ, ਤੇ ਇਹੋ ਹੀ ਇੱਕ ਜਗ੍ਹਾ ਜਿੱਥੇ ਸ਼ਾਂਤੀ ਆ, ਇੱਥੇ ਦੁਨੀਆਂ ਦੇ ਖਲਨਾਇਕ ਬੰਦੇ ਪਏ ਨੇ, ਕੋਈ ਇੱਥੇ ਕੋਈ ਲੜਦਾ ਨਹੀਂ ਵੇਖਿਆ, ਕੋਈ ਇੱਥੇ ਮੱਲਾਂ ਮਾਰਦਾ ਨਹੀਂ ਵੇਖਿਆ, ਤੇ ਸਾਰੇ ਕੋਈ ਅਮੀਰ ਆ ਕੋਈ ਗਰੀਬ ਆ, ਕੋਈ ਰਾਣਾ ਰੰਗ ਬਰਾਬਰੀ ਆ ਇੱਥੇ, ਜਿਹਨੂੰ ਜਿਹਨੂੰ ਵੀ ਇੱਥੇ ਲਿਆਂਦਾ ਜਾਂਦਾ ਉਹ ਇੱਕੋ ਜਿਹਾ ਹੀ ਹੋ ਜਾਂਦਾ, ਇੱਕੋ ਜਿਹਾ ਹੀ ਹੋ ਜਾਂਦਾ। ਤੇ ਕਹਿੰਦੇ ਮੇਰੇ ਬੈਠਣ ਵਾਸਤੇ ਇਹੋ ਹੀ ਜਗ੍ਹਾ ਇੱਕ ਜਿਹੜੀ ਠੀਕ ਲੱਭੀ ਹੈ। ਅਤੇ ਜਦੋਂ ਇੰਨੀਆਂ ਗੱਲਾਂ ਕਰ ਰਹੇ ਨੇ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਨਾ ਕੋ ਹਿੰਦੂ ਨਾ ਮੁਸਲਮਾਨ, ਇਹ ਕੋਈ ਵੀ ਇੱਥੇ ਜਾਤ ਦਾ, ਕੋਈ ਇੱਥੇ ਪਾਤ ਦਾ, ਕੋਈ ਇੱਥੇ ਧਰਮ ਦਾ ਵਖਰੇਵਾ ਨਹੀਂ ਹੈਗਾ, ਇਹ ਸਾਰੇ ਇੱਕ ਪਰਮਾਤਮਾ ਦੇ ਭੇਜੇ ਹੋਏ ਜੀਵ ਨੇ, ਬਿਲਕੁਲ ਸਾਰੇ ਜੀਵ ਪਰਮਾਤਮਾ ਦੇ ਨੇ। ਅਤੇ ਦੌਲਤ ਖਾਂ ਲਾਗੇ ਕਾਜੀ ਵੀ ਖਲੋਤਾ ਵਾ, ਅਤੇ ਦੌਲਤ ਖਾਂ ਕਹਿੰਦਾ ਜੇ ਤੁਸੀਂ ਇਸ ਵਿਤਕਰੇ ਨੂੰ ਨਹੀਂ ਮੰਨਦੇ ਕਿ ਕੋਈ ਹਿੰਦੂ ਨਹੀਂ ਕੋਈ ਮੁਸਲਮਾਨ ਨਹੀਂ, ਤੇ ਫਿਰ ਸਾਡੇ ਨਾਲ ਮਸਜਿਦ ਵਿੱਚ ਜਾ ਕੇ ਆਓ ਨਮਾਜ਼ ਪੜ੍ਹੋ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹੱਸ ਪਏ, ਕਹਿੰਦੇ ਚਲੋ ਆਪਾਂ ਚੱਲਦੇ ਹਾਂ ਤੁਹਾਡੇ ਨਾਲ। ਸ਼ਹਿਰ ਦੇ ਵਿੱਚ ਕਹਿੰਦੇ ਰੌਲਾ ਪੈ ਗਿਆ, ਇੱਕ ਹਿੰਦੂ ਜਿਹੜਾ ਵਾ ਉਹ ਮਸਜਿਦ ਦੇ ਵਿੱਚ ਜਾ ਰਿਹਾ ਵਾ, ਉਹਨਾਂ ਦੀ ਨਮਾਜ਼ ਸੁਣਨ ਵਾਸਤੇ ਜਾ ਰਿਹਾ ਵਾ। ਬਾਬਾ ਜੀ ਨੂੰ ਪਤਾ ਨਹੀਂ ਕਿਹੜੇ ਕਿਹੜੇ ਨਾਮ ਦੇ ਨਾਲ, ਕਿਉਂਕਿ ਕੁਝ ਐਵੇਂ ਵੀ ਕਹਿੰਦੇ ਸੀ ਵੀ ਮਸਤਾਨਾ ਮਸਤਾਨਾ ਬੇਬੇ ਨਾਨਕੀ ਦਾ ਜਿਹੜਾ ਵੀਰ ਆ ਨਾ ਮਸਤਾਨਾ ਜਿਹਾ, ਪਹਿਲਾਂ ਵੀ ਕਈ ਵਾਰੀ ਜਾ ਕੇ ਬੈਠ ਜਾਂਦੇ ਸੀ, ਉੱਥੇ ਜਾ ਕੇ ਬੈਠ ਕੇ ਸਮਾਧੀਆਂ 'ਚ, ਪਤਾ ਨਹੀਂ ਵੈਸੇ ਤਾਂ ਹੋਰ ਪਾਸੇ ਸੁਰਤ ਚਲੀ ਗਈ ਭਾਈ ਸਾਹਿਬ, ਮੈਂ ਸਮਝਦਾ ਕਿ ਉਸ ਸ਼ਮਸ਼ਾਨ 'ਚ ਤਾਂ ਜਿਹੜੇ ਕੁਦੇ ਪੁਰਾਣੇ ਵੀ ਜਿਹਨਾਂ ਦਾ ਸੰਸਕਾਰ ਹੋਇਆ ਹੁਣ ਉਹ ਵੀ ਤਰ ਗਏ, ਕਿਉਂਕਿ ਵੇਖੋ ਜਿੱਥੇ ਜਾ ਕੇ ਗੁਰੂ ਬਾਬਾ ਆਪ ਬੈਠ ਗਿਆ। ਹਾਂਜੀ ਹੈਂ ਹਾਂਜੀ,
ਉੱਥੇ ਫਿਰ ਹੁਣ ਕਮੀ ਕਿਹੜੀ ਗੱਲ ਦੀ ਰਹਿ ਗਈ? ਹਾਂਜੀ, ਜਿੱਥੇ ਸਰਕਾਰ ਆਪ ਹੀ ਆ ਗਈ ਹੈ ਜਿੱਥੇ ਰੱਬ ਆਪ ਆ ਕੇ ਬੈਠ ਗਿਆ ਹਾਂਜੀ ਤੇ ਮੈਨੂੰ ਲੱਗਦਾ ਕਿ ਉੱਥੇ ਤਾਂ ਉਹ ਕਿਸੇ ਦੀ ਕੋਈ ਧੂੜ ਧਾੜ ਜਿਹੜੀ ਲਾਗੇ ਪਈ ਹੋਊਗੀ, ਕਿਉਂਕਿ ਚਰਨਾਂ ਦੇ ਨਾਲ ਆਪਾਂ ਕਹਿੰਦੇ ਹਾਂ ਕਿ ਮਹਾਰਾਜ ਦਾ ਜਿਹੜਾ ਗਿਆਨ ਹੈ ਕਿ ਪਿਤਰੀ ਹੋਏ ਉਧਾਰੋ, ਤੇ ਇਹ ਕੁਛ ਗੱਲ ਉਹਦੇ ਨਾਲ ਜੁੜਦੀ ਜਾਂਦੀ ਹੈ, ਕਿਉਂਕਿ ਜਿਸ ਧਰਤੀ ਦੇ ਉੱਤੇ ਬਾਬਾ ਜੀ ਬੈਠੇ ਨੇ ਜਾ ਕੇ ਗੁਰੂ ਨਾਨਕ ਸਾਹਿਬ, ਉੱਥੇ ਹੁਣ ਰਾਖ ਤਾਂ ਕਿਸੇ ਨਾ ਕਿਸੇ ਦੀ ਉੱਥੇ ਰਹਿ ਰੂ ਜਾਂਦੀ ਹੈ, ਤੇ ਜਾਂ ਕੋਈ ਨਾ ਕੋਈ ਅੰਸ਼ ਉੱਥੇ ਹੁੰਦਾ ਹੀ ਆ ਉਸ ਚੀਜ਼ ਦਾ, ਤੇ ਮੈਨੂੰ ਕੋਈ ਨਾ ਕੋਈ ਪਿਆ ਹੋਏਗਾ ਤੇ ਉਹ ਗੁਰੂ ਬਾਬੇ ਦੇ ਚਰਨਾਂ ਨੂੰ ਛੋਹ ਗਿਆ ਹੋਏਗਾ, ਤੇ ਮੈਨੂੰ ਲੱਗਦਾ ਕਿ ਪਤਾ ਨੀ ਕਿਹੜੇ ਕਿਹੜੇ ਤਰ ਗਏ ਹੋਣੇ ਨੇ, ਆਏ ਤਾਂ ਉਤਾਰਨ ਹੀ ਸੀਗੇ। ਇੱਕ ਮੈਨੂੰ ਕਈ ਵਾਰੀ ਮਹਿਸੂਸ ਹੁੰਦਾ ਭਾਈ ਸਾਹਿਬ ਕਿ ਆਪਾਂ ਕਈ ਵਾਰੀ ਲਫ਼ਜ਼ ਵਰਤ ਲੈਂਦੇ ਹਾਂ ਕਿ ਗੁਰੂ ਸਾਹਿਬ ਪ੍ਰਚਾਰ ਹਿੱਤ ਗਏ, ਮੈਂ ਸਮਝਦਾ ਪ੍ਰਚਾਰ ਹਿੱਤ ਨਹੀਂ, ਉਹ ਤਾਂ ਤਾਰਨ ਹਿੱਤ ਗਏ। ਪ੍ਰਚਾਰ ਤਾਂ ਚਲੋ ਸਾਡੇ ਵਰਗੇ ਕਰ ਸਕਦੇ ਨੇ ਕਿ ਉਹਨਾਂ ਨੇ ਪ੍ਰਚਾਰ ਕੀ ਕਰਨਾ ਸੀ, ਉਹ ਤਾਂ ਤਾਰਨ ਆਏ ਸੀਗੇ, ਪ੍ਰਚਾਰ ਤਾਂ ਅਸੀਂ ਉਹਨਾਂ ਦਾ ਕਰਦੇ ਪਏ ਹਾਂ ਕਿ ਉਹਨਾਂ ਨੇ ਇਹ ਕੀਤਾ। ਉਹ ਜੋ ਮਰੀਮ ਮੇਰਾ ਉਹਨਾਂ ਨੇ ਵਰਤਾਈਆਂ ਜਿਹੜੀਆਂ ਬਾਬੇ ਤਾਰੇ ਚਾਰ ਚੱਕ, ਮੈਂ ਸਮਝਦਾ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਸੁਲਤਾਨਪੁਰ ਨਗਰੀ ਆ ਗਈ, ਕਿਉਂਕਿ ਬਾਬਾ ਜੀ ਉੱਥੇ ਬੈਠ ਜਾਂਦੇ ਸਨ, ਅਤੇ ਕਿਹੜੇ ਵਿਸਮਾਦੀ ਰੰਗਾਂ ਵਿੱਚ ਬੈਠਦੇ ਸਨ ਇਹ ਤਾਂ ਹੁਣ ਉਹੀ ਜਾਣਦੇ ਨੇ, ਪਰ ਆਲੇ ਦੁਆਲੇ ਦੀ ਸੰਗਤਾਂ ਥੋੜ੍ਹਾ ਥੋੜ੍ਹਾ ਤਾਂ ਮਾਣਦੀਆਂ ਹੀ ਹੋਣਗੀਆਂ ਨਾ ਜੀ। ਹਾਂਜੀ ਜੀ, ਵਿਦਵਾਨ ਕਹਿੰਦੇ ਨਾ ਵੀ ਜਿੰਨੇ ਅਸਮਾਨ ਦੇ ਵਿੱਚ ਤਾਰੇ ਨੇ ਉਹਨਾਂ ਦੀ ਗਿਣਤੀ ਤਾਂ ਹੋ ਸਕਦੀ ਹੈ, ਪਰ ਜਿਨ੍ਹਾਂ ਨੂੰ ਬਾਬੇ ਨਾਨਕ ਨੇ ਤਾਰਿਆ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਇਤਿਹਾਸ ਦੀ ਸੰਗਤ ਦੀ ਸੀਮਾ ਹੋ ਜਾਂਦੀ ਹੈ, ਕਿਉਂਕਿ ਲਿਖਣ ਵਾਲੇ ਦੀ ਬੌਧਿਕ ਸੀਮਾ ਆ, ਉਹਦੇ ਸੋਰਸ ਕੀ ਨੇ, ਉਹਨੂੰ ਕਿੱਥੋਂ ਕਿੱਥੋਂ ਜਾਣਕਾਰੀ ਮਿਲੀ ਤੇ ਕਿੰਨੀ ਕੁ ਲੈ ਸਕਿਆ, ਕਿੰਨੀ ਕੁ ਉਹਦੇ 'ਚ ਸਮਰੱਥਾ ਸੀ ਆਰਥਿਕ ਤੌਰ 'ਤੇ, ਉਹਦੀ ਸਮਾਜਿਕ ਰੁਤਬਾ ਕਿੰਨਾ ਸੀ ਕਿ ਲੋਕ ਉਹਦੇ ਨਾਲ ਗੱਲ ਖੋਲ੍ਹਦੇ, ਜਾਂ ਉਹਨੇ ਕਿਹੜੇ ਕਿਹੜੇ ਗ੍ਰੰਥਾਂ ਦਾ ਹਵਾਲਾ ਦਿੱਤਾ, ਇਹ ਸਾਰਾ ਕੁਝ ਕੋਈ ਨਾ ਕੋਈ ਉਹਦਾ ਸੋਰਸ ਬਣਦਾ, ਪਰ ਅਸਲੀਅਤ ਕੀ ਹੁੰਦੀ ਹੈ ਇਹ ਤਾਂ ਸੱਚਮੁੱਚ ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ, ਜਿਨ੍ਹਾਂ ਨੂੰ ਗੁਰੂ ਬਾਬੇ ਨੇ ਤਾਰ ਦਿੱਤਾ ਉਹਨਾਂ ਦੀ ਗਿਣਤੀ ਕਿਵੇਂ ਕਰ ਸਕਦੇ ਹਾਂ ਅਸੀਂ, ਉਹ ਵਡਭਾਗੀ ਜਨ ਸਨ ਜਿਨ੍ਹਾਂ ਨੂੰ ਉਤਾਰਨ ਆਏ ਸੀ ਜੀ। ਹਾਂਜੀ, ਹੁਣ ਗੁਰੂ ਪਿਤਾ ਜੀ ਜਦੋਂ ਉਸ ਮਸਜਿਦ ਦੇ ਵਿੱਚ ਗਏ ਨੇ ਤੇ ਕਾਜੀ ਕਹਿੰਦਾ ਵੀ ਮੈਂ ਨਮਾਜ਼ ਪੜ੍ਹਨੀ ਹੈ ਤੇ ਤੁਸੀਂ ਸਾਡੇ ਨਾਲ ਨਮਾਜ਼ ਪੜ੍ਹਿਓ, ਕਹਿੰਦੇ ਉੱਥੇ ਦੌਲਤ ਖਾਂ ਖਲੋਤਾ ਵਾ, ਉੱਥੇ ਕਾਜੀ ਖਲੋਤਾ ਵਾ ਤੇ ਉੱਥੇ ਗੁਰੂ ਨਾਨਕ ਦੇਵ ਜੀ ਖਲੋਤੇ ਨੇ ਤੇ ਪਿੱਛੇ ਸਾਰਾ ਸੁਲਤਾਨਪੁਰ ਉਸ ਮਸਜਿਦ ਦੇ ਵਿੱਚ ਖਲੋਤਾ ਹੋਇਆ ਵਾ। ਕਹਿੰਦੇ ਨੇ ਕਾਜੀ ਜਿਹੜਾ ਹੈ ਨਮਾਜ਼ ਪੜ੍ਹ ਰਿਹਾ ਤੇ ਗੁਰੂ ਨਾਨਕ ਦੇਵ ਜੀ ਮੁਸਕਰਾ ਰਹੇ ਨੇ। ਜਦੋਂ ਨਮਾਜ਼ ਦੀ ਸਮਾਪਤੀ ਹੋਈ ਤੇ ਕਾਜੀ ਕਹਿੰਦਾ ਦੌਲਤ ਖਾਂ, ਗੁਰੂ ਨਾਨਕ ਨੇ ਸਾਡੀ ਨਮਾਜ਼ ਦਾ ਮਜ਼ਾਕ ਉਡਾਇਆ ਵਾ, ਸਾਡੇ ਨਾਲ ਇਹ ਨਮਾਜ਼ ਜਿਹੜੀ ਆ ਉਹ ਨਹੀਂ ਪੜ੍ਹੀ, ਮੈਂ ਨਮਾਜ਼ ਪੜ੍ਹ ਰਿਹਾ ਸਾਂ ਤੇ ਗੁਰੂ ਨਾਨਕ ਦੇਵ ਜੀ ਮੁਸਕਰਾ ਹੱਸ ਰਹੇ ਸੀ ਤੇ ਗੁਰੂ ਨਾਨਕ ਦੇਵ ਜੀ ਅੱਗੋਂ ਹੱਸ ਕੇ ਕਹਿੰਦੇ ਕਾਜੀ ਜੀ ਮੈਂ ਤੇ ਨਮਾਜ਼ ਪੜ੍ਹੀ ਹੈ ਪਰ ਤੁਸੀਂ ਨਮਾਜ਼ ਨਹੀਂ ਪੜ੍ਹੀ। ਕਹਿੰਦੇ ਕਿਉਂ, ਮੈਂ ਤੇ ਉੱਚੀ ਉੱਚੀ ਬੋਲ ਰਿਹਾ ਸੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਤੁਸੀਂ ਮੂੰਹ ਦੇ ਨਾਲ ਬੋਲ ਰਹੇ ਸੀ ਪਰ ਧਿਆਨ ਤੁਹਾਡਾ ਜਿਹੜਾ ਹੈ ਨਾ ਚਿੱਤ ਜਿਹੜਾ ਤੁਹਾਡਾ ਕਿਤੇ ਹੋਰ ਜੁੜਿਆ ਹੋਇਆ ਸੀ, ਧਿਆਨ ਤੁਹਾਡਾ ਨਮਾਜ਼ ਵਿੱਚ ਨਹੀਂ ਸੀ, ਧਿਆਨ ਤੁਹਾਡਾ ਤੁਹਾਡੇ ਘਰ ਦੇ ਵਿੱਚ ਜਿਹੜੀ ਵਿਛੇਰੀ ਸੂਈ ਹੈ ਤੇ ਉਹਨੇ ਬੱਚਾ ਦਿੱਤਾ ਵਾ ਕੁੜੀ ਨੇ ਵਿਛੇਰਾ ਦਿੱਤਾ ਵਾ ਤੇ ਉਹ ਜਿਹੜਾ ਕਿਤੇ ਖੂਹ ਦੇ ਵਿੱਚ ਇਹਨਾਂ ਡਿੱਗ ਪਏ, ਟੋਈ ਜੇ ਵੀ ਇਹਨਾਂ ਡਿੱਗ ਪਏ, ਧਿਆਨ ਤੇ ਤੁਹਾਡਾ ਉੱਥੇ ਸੀ, ਤੁਹਾਡਾ ਮੁੱਖ ਦੇ ਉੱਤੋਂ ਨਮਾਜ਼ ਪੜ੍ਹਨਾ ਤੇ ਧਿਆਨ ਕਿਤੇ ਹੋਣਾ, ਇਹ ਨਮਾਜ਼ ਪੜ੍ਹਨੀ ਨਹੀਂ। ਅੱਜ ਆਪਾਂ ਵੀ ਜਪਜੀਤ ਸਾਹਿਬ ਪੜ੍ਹਦੇ ਹਾਂ, ਆਪਾਂ ਵੀ ਬਾਣੀ ਪੜ੍ਹਦੇ ਹਾਂ, ਆਪਾਂ ਵੀ ਸੁਖਣੀ ਸਾਹਿਬ ਦੇ ਜਾਪ ਕਰਦੇ ਹਾਂ। ਬਾਬੇ ਨੇ ਇਕੱਲਾ ਉਸ ਕਾਜੀ ਨੂੰ ਉਪਦੇਸ਼ ਨਹੀਂ ਦਿੱਤਾ, ਉਪਦੇਸ਼ ਸਾਡੇ ਵਾਸਤੇ ਵੀ, ਸਾਰਿਆਂ ਵਾਸਤੇ, ਸਾਰੀ ਮਨੁੱਖਤਾ ਵਾਸਤੇ ਆ ਵੀ ਜੇ ਰੱਬ ਦਾ ਨਾਮ ਲੈ ਰਹੇ ਹਾਂ, ਮੁੱਖ ਦੇ ਵਿੱਚੋਂ ਬਾਣੀ ਪੜ੍ਹ ਰਹੇ ਹਾਂ, ਮੁੱਖ ਦੇ ਵਿੱਚੋਂ ਵਾਹਿਗੁਰੂ ਕਹਿ ਰਹੇ ਹਾਂ, ਸਾਡਾ ਧਿਆਨ ਕਿੱਥੇ ਆ? ਗੁਰੂ ਸਾਹਿਬ ਨੇ ਇਸੇ ਵਾਸਤੇ ਕਹਿਤਾ ਜਿੰਨਾ ਮੁੱਖ ਹੋਰ, ਜਿੰਨਾ ਮਨ ਹੋਰ, ਮੁੱਖ ਹੋਰ ਸੇ ਕਾਂਢੇ ਕੱਚੇ, ਕੱਚਿਆਂ ਦੇ ਕੱਚਾ ਰੰਗ ਉਹਨਾਂ ਨੂੰ ਚੜ ਸਕਦਾ ਹੈ, ਪੱਕਾ ਰੰਗ ਨਹੀਂ ਚੜੇਗਾ। ਬਿਲਕੁਲ, ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਵੇਖੋ ਗਿਆਨ ਦੇਣ ਦੀ ਯੁਗਤੀ ਸੀ
ਕਿ ਬੰਦਗੀ ਕਰਨੀ ਹੈ ਅਤੇ ਚਿੱਤ ਨੂੰ ਵੀ ਟਿਕਾਓ, ਕਿਉਂਕਿ ਵਿਸ਼ੇਸ਼ ਰੂਪ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਇਹ ਆਮ ਸ਼ਰਧਾਲੂਆਂ ਵਾਸਤੇ ਤਾਂ ਗਿਆਨ ਹੈ ਹੀ ਹੈ ਸੀ। ਉਸ ਸਮੇਂ ਦਾ ਜਿਹੜਾ ਕਾਜ਼ੀ ਸੀਗਾ ਉਹਨੂੰ ਉਪਦੇਸ਼ ਦੇ ਰਹੇ ਨੇ ਕਿ ਕਿਉਂਕਿ ਉਹ ਜਿੰਨਾ ਵੱਡਾ ਅਹੁਦਾ ਹੁੰਦਾ ਉਨੀ ਵੱਡੇ ਨਾਲ ਜ਼ਿੰਮੇਵਾਰੀ ਵੀ ਹੁੰਦੀ, ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਤੂੰ ਸਿਰਫ ਮਤਲਬ ਵਿਖਾਵੇ 'ਚ ਨਾ। ਹਾਂਜੀ, ਕਿਉਂਕਿ ਮਹਾਰਾਜ ਨੇ ਧਰਮ ਦੇ ਵਿੱਚ ਵਿਖਾਵੇ ਦਾ ਬਹੁਤ ਵੱਡਾ ਖੰਡਨ ਕੀਤਾ, ਜਿੱਥੇ ਆਪਾਂ ਕਈ ਵਾਰੀ ਉਸ ਚੀਜ਼ ਨੂੰ ਕਹਿ ਦਿੰਦੇ ਹਾਂ ਨਾ ਵੀ ਧਰਮਾਂ ਦਾ ਖੰਡਨ ਕੀਤਾ। ਮੈਂ ਸਮਝਦਾ ਧਰਮਾਂ ਦਾ ਨਹੀਂ ਕੀਤਾ, ਧਰਮਾਂ ਦੇ ਵਿੱਚ ਵਿਖਾਵਾ ਜਿਹੜਾ ਸੀ, ਪਖੰਡਵਾਦ ਜਿਹਨੂੰ ਆਪਾਂ ਕਹਿੰਦੇ ਸੀ, ਕਰਮਖੰਡ ਐਸਾ ਬਣਿਆ ਸੀ ਕਿ ਮਤਲਬ ਵਿਖਾਵੇ ਦੇ ਰੂਪ ਵਿੱਚ ਧਰਮ ਨੂੰ ਬਣਾ ਦਿੱਤਾ ਗਿਆ ਸੀ। ਸੋ ਧਰਮ ਵਿਖਾਵਾ ਨਹੀਂ, ਧਰਮ ਤਾਂ ਇੱਕ ਪਿਆਰ ਦਾ ਨਾਂ ਹੈ, ਅੰਦਰ ਦੀ ਖਿੱਚ ਦਾ ਨਾਂ ਆ। ਤਾਂ ਹੀ ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਜਗ੍ਹਾ ਦੇ ਉੱਤੇ ਜਾ ਕੇ ਬਖਸ਼ਿਸ਼ ਕੀਤੀ ਕਿ ਹਾਜ਼ਰ ਗੈਰ ਹਾਜ਼ਰ ਅਤੇ ਗੈਰ ਹਾਜ਼ਰ ਹਾਜ਼ਰ। ਉਹ ਇਸੇ ਚੀਜ਼ ਦਾ ਹੀ ਵਿਖਿਆਨ ਸੀ ਜਿਹੜਾ ਮਹਾਰਾਜ ਨੇ ਉੱਥੇ ਆਪਣੇ ਸਮੇਂ ਦੇ ਵਿੱਚ ਇਸ ਚੀਜ਼ ਨੂੰ ਹੋਰ ਪ੍ਰਤੱਖ ਕੀਤਾ ਸੀ। ਸੋ ਆਪਾਂ ਮਨ ਕਰਕੇ ਹਾਜ਼ਰ ਹੋਇਆ ਕਰੀਏ, ਹਾਜ਼ਰੀ ਮਨ ਦੀ ਹੈ। ਇਹ ਵੀ ਗੱਲ ਚਲੋ ਭਲੀ ਹੈ ਕਿ ਜੇ ਅਸੀਂ ਮੂੰਹ ਦੇ ਨਾਲ ਹੀ ਬੋਲੇ ਨੇ, ਕਿਉਂਕਿ ਰਾਮ ਗੋਬਿੰਦ ਜੋ ਪੈਂਦੇ ਆ ਹੋਵਾ ਮੁੱਖ ਪਵਿੱਤਰ ਹੈ, ਚਲੋ ਮੁੱਖ ਦੇ ਪਵਿੱਤਰ ਹੋ ਗਿਆ ਮੈਂ ਸਮਝਦਾ ਵੀ, ਪਰ ਜੇ ਸੁਰਤ ਨਾਲ ਜੁੜ ਜਾਏ ਤੇ ਫਿਰ ਤਾਂ ਸਾਰਾ ਕੁਝ ਪਵਿੱਤਰ ਹੋ ਜਾਏਗਾ ਜੀ। ਗੁਰੂ ਸਾਹਿਬ ਜੀ ਨੇ ਇਸੇ ਕਰਕੇ ਆਖਿਆ ਨਾ, ਉਸ ਵੇਲੇ ਦੇ ਸਮੇਂ ਦੇ ਹਾਲਾਤਾਂ ਨੂੰ ਵੇਖ ਕੇ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉਡੜਿਆ, ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀਂ ਕਹਿ ਜੜਿਆ, ਓਮ ਭਾਲ ਵਿਕੁੰਨੀ ਹੋਈ ਅੰਧੇਰੇ ਰਾਹਾਂ ਕੋਈ। ਕਿ ਧਰਮ ਜਿਹੜਾ ਵਾ ਉਹ ਖੰਭ ਲਾ ਕੇ ਉੱਡ ਚੁੱਕਿਆ ਵਾ, ਸਾਰੇ ਪਾਸੇ ਕੂੜ ਦਾ ਪਸਾਰਾ ਵਾ। ਤੇ ਹੁਣ ਗੁਰੂ ਨਾਨਕ ਦੇਵ ਜੀ ਨੇ ਜਦੋਂ ਇੰਨੀ ਗੱਲ ਆਖੀ ਤੇ ਨਵਾਬ ਦੌਲਤ ਖਾਂ ਕਹਿੰਦਾ, ਨਾਨਕ ਜੇ ਕਾਜੀ ਨੇ ਮਨ ਜੋੜ ਕੇ ਨਮਾਜ਼ ਨਹੀਂ ਪੜ੍ਹੀ ਤੂੰ ਮੇਰੇ ਨਾਲ ਪੜ੍ਹ ਲੈਣੀ ਸੀ, ਮੈਂ ਵੀ ਤੇ ਇੱਥੇ ਖਲੋਤਾ ਸੀ, ਮੈਂ ਵੀ ਨਮਾਜ਼ ਪੜ੍ਹ ਰਿਹਾ ਸੀ ਤੇ ਸੱਚੀਆਂ ਸੁਣਾਉਣ ਵਾਲੇ। ਵੇਖੋ ਅੱਜ ਜੇ ਵੇਖਿਆ ਜਾਵੇ ਕਿਸੇ ਦੇ ਧਰਮ ਦੇ ਵਿੱਚ, ਕਿਸੇ ਧਰਮ ਅਸਥਾਨ ਦੇ ਵਿੱਚ ਜਾ ਕੇ ਕੋਈ ਉਹਨਾਂ ਦੇ ਮਤਲਬ ਕੁਛ ਸੱਚ ਸੱਚ ਕਹਿ ਦੇਣਾ ਇਹ ਬੜੀ ਔਖੀ ਖੇਡ ਹੈ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਪਹਿਲਾਂ। ਤੇ ਕਹਿੰਦੇ ਨੇ ਵੇਲੇ ਦਾ ਸੱਚ ਤੇ ਕਵੇਲੇ ਦੇ ਵੈਣ। ਤੇ ਹੁਣ ਗੁਰੂ ਨਾਨਕ ਦੇਵ ਜੀ ਉੱਥੇ ਵੀ ਸੱਚ ਨਾ ਬੋਲਦੇ ਤੇ ਬਾਅਦ 'ਚ ਆਣ ਕੇ ਬਾਹਰ ਆਣ ਕੇ ਕਹਿਣ ਲੱਗ ਪਏ ਆਹ ਗੱਲ ਆ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਨਵਾਬ ਨੂੰ ਵੀ ਕਹਿ ਰਹੇ ਨੇ ਕਿ ਨਵਾਬ ਜੀ ਤੁਸੀਂ ਬਾਣੀ ਤੁਸੀਂ ਨਮਾਜ਼ ਨਹੀਂ ਪੜ੍ਹੀ, ਤੁਸੀਂ ਵੀ ਨਹੀਂ ਨਮਾਜ਼ ਪੜ੍ਹੀ। ਤੇ ਉਹ ਨਵਾਬ ਕਹਿ ਰਹੇ ਵਾ, ਨਾਨਕ ਮੈਂ ਤੇਰੇ ਸਾਹਮਣੇ ਬੋਲ ਰਿਹਾ ਸੀ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਤੁਸੀਂ ਵੀ ਕਾਜੀ ਵਾਂਗੂ ਮੂੰਹ ਦੇ ਨਾਲ ਹੀ ਬੋਲ ਰਹੇ ਸੀ, ਧਿਆਨ ਤੇ ਤੁਹਾਡਾ ਵੀ ਕਾਬਲ ਕਧਾਰ ਦੇ ਵਿੱਚ ਪਹੁੰਚਿਆ ਹੋਇਆ ਸੀ ਘੋੜੇ ਖਰੀਦਣ ਤੇ ਵੇਚਣ ਦੇ ਵਿੱਚ, ਪਰ ਤੁਸੀਂ ਵੀ ਨਮਾਜ਼ ਨਹੀਂ ਪੜ੍ਹੀ। ਹੁਣ ਉਹ ਸਾਰੇ ਜਿਹੜੇ ਨੇ ਉੱਥੇ ਵੇਖਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਲ ਵੀ ਗੁਰੂ ਨਾਨਕ ਦੇਵ ਜੀ ਖਰੀਆਂ ਖਰੀਆਂ ਸੱਚ ਦੀਆਂ ਗੱਲਾਂ ਜਿਹੜੀਆਂ ਨੇ ਇਹ ਕਰਦੇ ਪਏ ਨੇ। ਹੁਣ ਉੱਥੇ ਕਾਜੀ ਵੀ ਸ਼ਰਮਿੰਦਾ ਹੋ ਗਿਆ ਵਾ ਤੇ ਉੱਥੇ ਨਵਾਬ ਦੌਲਤ ਖਾਂ ਵੀ ਸ਼ਰਮਿੰਦਾ ਹੋ ਗਿਆ ਵਾ ਵੀ ਵਾਕਈ ਇਹ ਧਿਆਨ ਸਾਡਾ ਜਿਹੜਾ ਹੋਰ ਕਿਤੇ ਸੀ, ਮੂੰਹ ਦੇ ਨਾਲ ਆਪਾਂ ਨਮਾਜ਼ ਪੜ੍ਹਦੇ ਸਾਂ। ਇਹ ਉਪਦੇਸ਼ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਸਾਰੀ ਮਨੁੱਖਤਾ ਨੂੰ ਦਿੱਤਾ ਵਾ ਵੀ ਜੇ ਤੂੰ ਅੱਲਾ ਕਹਿਣਾ ਵਾ ਮਨ ਜੋੜ ਕੇ ਕਹਿ, ਜੇ ਤੂੰ ਰਾਮ ਕਹਿਣਾ ਵਾ ਮਨ ਜੋੜ ਕੇ ਕਹਿ, ਤੇ ਜੇ ਤੂੰ ਵਾਹਿਗੁਰੂ ਕਹਿਣਾ ਵਾ ਮਨ ਜੋੜ ਕੇ ਕਹਿ। ਤੇ ਜੇ ਮਨ ਜੋੜ ਕੇ ਭਗਤੀ ਹੁੰਦੀ, ਮਨ ਜੋੜ ਕੇ ਵਾਹਿਗੁਰੂ ਜੀ ਦਾ ਨਾਮ ਲਿਆ ਹੁੰਦਾ ਤੇ ਅੱਜ ਸੰਸਾਰ ਦੀ ਹਾਲਤ ਇਹ ਨਾ ਹੁੰਦੀ। ਅੱਜ ਸੰਸਾਰ ਦੇ ਵਿੱਚ ਜਿਹੜੀ ਲੁੱਟ ਕਸੁੱਟ ਹੋ ਰਹੀ ਹੈ, ਜਿਹੜਾ ਅਤਿਆਚਾਰ ਹੋ ਰਿਹਾ ਵਾ, ਜਿਹੜਾ ਹਰ ਪਾਸੇ ਜਿਹੜੀ ਹਾਹਾਕਾਰ ਮਚੀ ਹੋਈ ਹੈ, ਮਚੀ ਉਦੋਂ ਵੀ ਸੀ ਮਚੀ ਅੱਜ ਵੀ ਹੈ। ਤੇ ਜੇ ਕਦੇ ਮਨ ਜੋੜ ਕੇ ਹੁਣ ਆਪਾਂ ਵੇਖੀਏ ਵੀ ਗੁਰਦੁਆਰਿਆਂ ਦੇ ਵਿੱਚ ਬੜੀਆਂ ਭੀੜਾਂ ਇਕੱਠੀਆਂ ਹੋਈਆਂ ਨੇ, ਮੰਦਰਾਂ ਦੇ ਵਿੱਚ ਬੜੀਆਂ ਭੀੜਾਂ ਇਕੱਠੀਆਂ ਹੋਈਆਂ ਨੇ, ਹੋਰ ਜਿਹੜੇ ਧਾਰਮਿਕ ਅਸਥਾਨ ਨੇ ਉੱਥੇ ਭੀੜਾਂ ਬੜੀਆਂ ਇਕੱਠੀਆਂ ਹੋਈਆਂ ਨੇ। ਸਾਰੇ ਵਾਹਿਗੁਰੂ ਕਹਿੰਦੇ ਨੇ, ਸਾਰੇ ਹੀ ਰਾਮ ਕਹਿੰਦੇ ਨੇ, ਸਾਰੇ ਹੀ ਅੱਲਾ ਕਹਿੰਦੇ ਨੇ, ਪਰ ਜੇ ਵੇਖਿਆ ਜਾਏ ਤੇ ਹਰ ਬੰਦਾ ਦੁਖੀ ਹੈ, ਹਰ ਬੰਦਾ ਦੁਖੀ ਹੈ। ਦੁਖੀ ਕਿਉਂ ਵਾ? ਕਿਉਂਕਿ ਧਾਰਮਿਕ ਅਸਥਾਨਾਂ ਤੇ ਜਾ ਕੇ ਆਪਾਂ ਮੰਗ ਕੋਈ ਹੋਰ ਮੰਗਦੇ ਪਏ, ਜਿਹੜੀ ਮੰਗ ਸਾਨੂੰ ਮੰਗਣੀ ਚਾਹੀਦੀ ਸੀ ਉਹ ਮੰਗਣੀ ਆਪਾਂ ਮੰਗਦੇ ਸੰਸਾਰਕ ਮੰਗਾਂ ਤੇ ਮੰਗ ਮੰਗਣੇ ਸੀ, ਹੇ ਵਾਹਿਗੁਰੂ ਜੀ ਸਾਡੇ ਹਿਰਦੇ ਦੇ ਵਿੱਚ ਨਾਮ ਹੋਵੇ,
ਸਾਡੀ ਹਿਰਦੇ ਦੇ ਵਿੱਚ ਪਰਮਾਤਮਾ ਦਾ ਜਦੋਂ ਨਾਮ ਆ ਜਾਏਗਾ ਤੇ ਸੁੱਖ ਆਪਣੀ ਆਪ ਆ ਜਾਣਾ। ਹੁਣ ਗੁਰੂ ਸਾਹਿਬ ਜੀ ਅਨੰਦ ਸਾਹਿਬ ਦੀ ਬਾਣੀ ਦੇ ਵਿੱਚ ਕਹਿੰਦੇ ਨੇ ਦੁੱਖ ਰੋਗ ਸੰਤਾਪ ਉਤਰੇ, ਕਦੋਂ ਉਤਰੇ? ਜਦੋਂ ਸੁਣੀ ਸੱਚੀ ਬਾਣੀ। ਸੱਚਮੁੱਚ ਐਸੀ ਅੰਮ੍ਰਿਤਮਈ ਬਾਣੀ ਹੈ ਸੰਗਤ ਜੀ ਕਿ ਜਦੋਂ ਆਪਾਂ ਇਹਦੇ ਨਾਲ ਜੁੜ ਜਾਈਏ ਨਾ ਤੇ ਐਵੇਂ ਮਹਿਸੂਸ ਹੁੰਦਾ ਕਿ ਸੱਚਮੁੱਚ ਹੀ ਜਿੱਦਾਂ ਮਾੜੀਆਂ ਵਾਈਬ੍ਰੇਸ਼ਨ ਜਿਹੜੀਆਂ ਨੇ ਹਟਦੀਆਂ ਜਾ ਰਹੀਆਂ ਨੇ, ਇੱਕ ਵੱਖਰਾ ਹੀ ਆਨੰਦ, ਇੱਕ ਸਹਿਜ ਆਈ ਜਾ ਰਿਹਾ। ਅਤੇ ਗੁਰੂ ਸਾਹਿਬ ਨੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ ਹੋਈਆਂ ਨੇ ਕਿ ਨੇਮ ਦੇ ਨਾਲ, ਜਿਹਨਾਂ ਨੂੰ ਆਪਾਂ ਕਹਿੰਦੇ ਨਾ ਨਿਤਨੇਮ, ਨਿਤਨੇਮ ਦਾ ਲਫ਼ਜ਼ ਹੀ ਸਾਡਾ ਐਵੇਂ ਬਣ ਗਿਆ ਕਿ ਜਿਹੜਾ ਆਪਾਂ ਨੇ ਰੋਜ਼ਾਨਾ ਜਿਹੜਾ ਗੁਰਬਾਣੀ ਦਾ ਜਾਪ ਕਰਨਾ ਉਹ ਉਸ ਗੁਰਬਾਣੀ ਦੇ ਜਾਪ ਨੂੰ ਹੀ ਅੱਜ ਆਪਾਂ ਨਿਤਨੇਮ ਕਹਿਣ ਲੱਗ ਪਏ ਹਾਂ। ਪਰ ਬਹੁਤ ਵਧੀਆ ਗੱਲ ਹੈ ਕਿ ਸਾਡਾ ਨੇਮ ਜਿਹੜਾ ਐਵੇਂ ਦਾ ਬਣ ਜਾਏ ਕਿ ਅਸੀਂ ਨਿਤ ਹੀ ਨੇਮ ਦੇ ਨਾਲ ਗੁਰਬਾਣੀ ਦੇ ਨਾਲ ਜੁੜੀਏ। ਸੋ ਜਿਹੜਾ ਗੁਰੂ ਸਾਹਿਬ ਜੀ ਨੇ ਇਹ ਵੀ ਬਖਸ਼ਿਸ਼ ਕੀਤੀ ਆ ਕਿ ਪਹਿਲਾਂ ਅੰਮ੍ਰਿਤ ਵੇਲੇ ਜਿਹੜਾ ਹੈ ਜਿੱਥੇ ਨਾਮ ਜਪਣਾ, ਉਸ ਤੋਂ ਬਾਅਦ ਜਪ ਜਾਪ ਉਚਾਰਨਾ ਅਤੇ ਸੋਦਰ ਦਾ ਜਾਪ ਕਰਨਾ ਸਾਂਝ ਦੇ, ਜਿੱਦਾਂ ਸੂਰਜ ਡੁੱਬਦਾ ਭਾਵ ਇਹ ਕਿ ਜਦੋਂ ਤੁਸੀਂ ਆਪਣੇ ਕੰਮਾਂ ਕਾਲਾਂ ਤੋਂ ਵਿਹਲੇ ਹੋ ਜਾਓ ਅਤੇ ਫਿਰ ਇੱਕ ਵਾਰੀ ਗੁਰੂ ਚਰਨਾਂ ਦੇ ਨਾਲ ਜੁੜੋ। ਅਤੇ ਮੈਂ ਸਮਝਦਾ ਕਿ ਜਿਹੜਾ ਸੋਦਰ ਦੇ ਨਾਲ ਜੁੜ ਜਾਂਦਾ ਨਾ, ਜੇ ਕਿਤੇ ਆਪਾਂ ਇਹ ਅਭਿਆਸ ਬਣਾ ਲਈਏ ਤਾਂ ਮੈਨੂੰ ਲੱਗਦਾ ਬੰਦਾ ਉਹ ਕਈ ਵਿਕਾਰਾਂ ਤੋਂ ਬਚ ਸਕਦਾ। ਕਿਉਂਕਿ ਮਨ ਇੱਥੇ ਆਣ ਕੇ ਨਾ ਵਿਕਾਰੀ ਹੁੰਦਾ ਆਮ ਤੌਰ 'ਤੇ, ਕੀ ਹੁੰਦਾ ਕਿ ਦਿਨੇ ਕਮਾਏ ਅਤੇ ਹੁਣ ਸੋਚਦਾ ਵੀ ਹੁਣ ਚਾਰ ਟਕੇ ਇਕੱਠੇ ਹੋ ਗਏ ਨੇ, ਹੁਣ ਕੋਈ ਪੁੱਠਾ ਕੰਮ ਕਰੀਏ। ਅਤੇ ਗੁਰੂ ਸਾਹਿਬ ਨੇ ਇਸੇ ਵਾਸਤੇ ਹੀ ਇਹ ਨੇਮ ਬਣਾਇਆ ਸੀ ਵੀ ਨਹੀਂ, ਆਪਾਂ ਪੁੱਠੇ ਕੰਮ ਕਰਨ ਵਾਸਤੇ ਨਹੀਂ ਸਾਨੂੰ ਮਨੁੱਖਾ ਜਨਮ ਮਿਲਿਆ, ਸਾਨੂੰ ਮਨੁੱਖਾ ਜਨਮ ਬੜਾ ਕੀਮਤੀ ਮਿਲਿਆ, ਇਹਨੂੰ ਐਵੇਂ ਕੌਡੀਆਂ ਦੇ ਭਾਅ ਨਾ ਗਵਾ, ਕੋਈ ਅੰਮ੍ਰਿਤ ਦਾ ਵਪਾਰ ਕਰ, ਜ਼ਹਿਰ ਪੀ ਲੇਗਾ ਬਿੱਖ ਪੀ ਲੇਗਾ ਤੇ ਕੀ ਖੱਟੇਗਾ, ਆਪਣੇ ਨਿਆਣਿਆਂ ਦੀ ਮੁੱਖ ਦੀ ਰੋਟੀ ਜਾ ਕੇ ਤੂੰ ਉੱਥੇ ਸ਼ਰਾਬ ਦੇ ਠੇਕਿਆਂ ਤੇ ਦੇ ਆਏਗਾ, ਕਿਉਂਕਿ ਉਹ ਤੈਨੂੰ ਕੋਈ ਡੀਕਦਾ ਪਿਆ ਨਾ। ਤੇ ਜੇ ਬੰਦਾ ਗੁਰੂ ਵਾਲੇ ਪਾਸੇ ਜੁੜ ਜਾਏਗਾ ਤੇ ਫਿਰ ਸੋਚੇਗਾ ਕਿ ਹਾਂ ਰਹਿ ਰਹਿ ਸਾਹਿਬ ਦਾ ਸਮਾਂ ਹੋ ਰਿਹਾ ਤੇ ਮੈਂ ਚੱਲਾਂ। ਹਾਂਜੀ, ਤੇ ਕਿਉਂਕਿ ਬਦਲਾਅ ਜੇ ਆਪਾਂ ਸੰਗਤ ਜੀ ਚਾਹੁੰਦੇ ਹਾਂ ਨਾ ਜ਼ਿੰਦਗੀ ਦੇ ਵਿੱਚ ਤੇ ਕੁਝ ਨਾ ਕੁਝ ਉਹਦਾ ਦੂਜੀ ਚੀਜ਼ ਦੇਣੀ ਪਏਗੀ। ਜੇ ਆਪਾਂ ਚਾਹੁੰਦੇ ਹਾਂ ਨਾ ਤੂੰ ਆਹ ਨਾ ਕਰ ਤੇ ਫਿਰ ਉਹਨੂੰ ਦੱਸਣਾ ਪੈ ਗਿਆ ਤੇ ਤੂੰ ਆਹ ਕਰ ਲਾ, ਹੈ ਨਾ, ਕਿਉਂਕਿ ਉਹਨੇ ਉਹ ਜਿਹੜਾ ਟਾਈਮ ਜਿਹੜਾ ਮਾੜੇ ਪਾਸੇ ਜਾਣ ਦਾ ਟਾਈਮ ਸੀ ਉਹਨੂੰ ਉਹਦੀ ਜਗ੍ਹਾ ਤੇ ਆਪਾਂ ਉਹਨੂੰ ਇਹ ਕਹਿ ਸਕਦੇ ਵੀ ਆ ਭਾ ਤੂੰ ਇੱਥੇ ਆ, ਆ ਜਾ ਇੱਥੇ ਆ, ਆ ਬੈਠ ਇੱਥੇ, ਗੁਰਮੁਖ ਬੈਠੋ ਸਫ਼ਾ ਵਿਛਾਏ, ਆ ਜਾਓ ਬਹਿ ਜਾਓ, ਘਰਾਂ ਪਰਿਵਾਰਾਂ 'ਚ ਹੀ ਬਹਿ ਜਾਈਏ। ਮੈਂ ਸਮਝਦਾ ਧੰਨ ਭਾਗ ਨੇ, ਮੁਬਾਰਕ ਨੇ ਉਹ ਘਰ ਜਿੰਨਾ 'ਚ ਸਾਰਾ ਪਰਿਵਾਰ ਇਕੱਠਾ ਬਹਿ ਕੇ ਰਹਿ ਰਿਹਾ ਸਭ ਕਰ, ਇੱਕ ਸਾਂਝ ਬਣ ਜਾਂਦੀ ਹੈ। ਅਤੇ ਵੈਸੇ ਤਾਂ ਗੁਰਬਾਣੀ ਦੇ ਵਿੱਚ ਸਾਨੂੰ ਇਹ ਵੀ ਗਿਆਨ ਦਿੱਤਾ ਜਾਂਦਾ ਕਿ ਜਿਹੜੇ ਪਰਿਵਾਰ ਦੇ ਮੈਂਬਰ ਨੇ ਇਹਨਾਂ ਨਾਲ ਬਹੁਤਾ ਮੋਹ ਨਾ ਪਾ, ਇਹ ਤੈਨੂੰ ਖੁਆਰੀ ਵਾਲੇ ਪਾਸੇ ਲੈ ਜਾਣਗੇ। ਪਰ ਮੈਂ ਸਮਝਦਾ ਜੇ ਪਰਿਵਾਰ ਇਕੱਠਾ ਹੋ ਕੇ ਇੱਕੋ ਰਾਹ ਤੁਰ ਪਏ ਨਾ ਤੇ ਫਿਰ ਉਹੀ ਸੰਗਤ ਬਣ ਜਾਂਦੀ, ਫਿਰ ਉਹ ਪਰਿਵਾਰ ਪਰਿਵਾਰ ਨਹੀਂ ਰਹਿ ਗਿਆ, ਸੰਗਤ ਘਰ 'ਚ ਸ਼ੁਰੂ ਹੋ ਜਾਂਦੀ ਹੈ। ਸੋ ਕਿੰਨਾ ਚੰਗਾ ਹੋਏ ਜੇ ਆਪਾਂ ਕੁਝ ਇੱਦਾਂ ਕਰ ਲਈਏ, ਕਿਉਂਕਿ ਗੁਰੂ ਬਾਬੇ ਦੀ ਸਾਖੀ ਜੇ ਆਪਾਂ ਸਰਵਣ ਕਰਦੇ, ਪਹਿਲਾਂ ਵੀ ਬੜੀ ਵਾਰੀ ਸੁਣੀ ਹੈ, ਸੁਣ ਕੇ ਹਰ ਵਾਰੀ ਵੱਖਰਾ ਹੀ ਆਨੰਦ ਆਉਂਦਾ ਹੈ। ਪਰ ਮੈਂ ਸਮਝਦਾ ਅੱਜ ਦਾ ਆਨੰਦ ਜੇ ਆਪਾਂ ਇਵੇਂ ਇਸ ਨੂੰ ਜੋੜ ਲਈਏ ਕਿ ਪਾਤਸ਼ਾਹ ਤੂੰ ਕਿਰਪਾ ਕਰ, ਜੇ ਤੂੰ ਸਾਨੂੰ ਨੇਮ ਬਖਸ਼ੇ ਨੇ ਤੇ ਸਾਨੂੰ ਨੇਮ ਦੇ ਨਾਲ ਜੋੜ ਲੈ, ਜੋੜ ਲੈ, ਅਸੀਂ ਵੀ ਕੋਸ਼ਿਸ਼ ਕਰੀਏ। ਖਾਸ ਤੌਰ 'ਤੇ ਜੇ ਆਪਾਂ ਦੇਖੀਏ ਤੇ ਰਹਿਰਾ ਸਾਹਿਬ ਦੀ ਬਾਣੀ ਵੈਸੇ ਵੀ ਸਰਲ ਹੈ ਕੁਝ, ਹੈ ਨਾ, ਜਿਵੇਂ ਜਾਪ ਸਾਹਿਬ ਦੀ ਬਾਣੀ ਥੋੜ੍ਹੀ ਭਾਰੀ ਆ ਅੰਮ੍ਰਿਤ ਵੇਲੇ ਦੇ ਜਿਹੜੇ ਨੇਮ ਦੇ ਵਿੱਚ, ਜਪਜੀ ਸਾਹਿਬ ਦਾ ਵੀ ਥੋੜ੍ਹਾ ਜਿਹਾ ਰਹਿਰਾ ਸਾਹਿਬ ਦੇ ਮੁਕਾਬਲੇ ਦੇਖੀਏ ਤੇ ਥੋੜ੍ਹਾ ਜਿਹਾ ਭਾਰੀ ਬਾਣੀ ਹੈ, ਥੋੜ੍ਹਾ ਜਿਹਾ ਜ਼ਿਆਦਾ ਗੌਰ ਦੇ ਨਾ। ਅਤੇ ਜਿਹੜੀ ਰਹਿਰਾ ਸਾਹਿਬ ਦੇ ਵਿੱਚ ਤਾਂ ਸਿੱਧੀਆਂ ਸਿੱਧੀਆਂ ਜਿਹੀਆਂ ਗੱਲਾਂ ਨੇ, ਜਲਦੀ ਸਮਝ ਆਉਣ ਵਾਲੀ। ਅਤੇ ਵੱਡੀ ਗੱਲ ਇਹ ਕਿ ਸਾਨੂੰ ਰਹਿਰਾ ਸਾਹਿਬ ਦੀ ਬਾਣੀ 'ਚ ਵਾਰ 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 ਮਹਾਰਾਜ ਭਰੋਸਾ ਦਵਾਉਂਦੇ ਆ ਕਿ ਤੂੰ ਇਕੱਲਾ ਨਹੀਂ ਹੈ, ਤੂੰ ਇਹ ਨਾ ਮਹਿਸੂਸ ਕਰ ਤੂੰ ਇਕੱਲਾ ਹੈ। ਕਿਉਂਕਿ ਜਿੱਥੇ ਆਪਾਂ ਅੰਮ੍ਰਿਤ ਵੇਲੇ ਦੀ ਬਾਣੀਆਂ ਵਿੱਚ ਬੇਨਤੀ ਚੌਪਾਈ ਪੜ੍ਹਦੇ ਹਾਂ ਉੱਥੇ ਰਹਿਰਾਸ ਦੇ ਵਿੱਚ ਵੀ ਪੜ੍ਹਦੇ ਹਾਂ। ਅਤੇ ਜਦੋਂ ਅਸੀਂ ਉਸ ਗੁਰੂ ਬਾਬੇ ਦੇ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਚੌਪਾਈ ਹੈ ਹੀ ਅਰਦਾਸ ਹੈ, ਸਾਰੀ ਦੀ ਸਾਰੀ ਅਰਦਾਸ ਹੈ। ਅਤੇ ਵੱਡੀ ਗੱਲ ਹੈ ਕਿ ਇਹਦੇ ਉੱਤੇ ਗੁਰੂ ਕਲਗੀਧਰ ਪਾਤਸ਼ਾਹ ਦੀ ਮੋਹਰ ਲੱਗੀ ਹੈ।
ਉਸ ਅਰਦਾਸ ਨੂੰ ਜਦੋਂ ਆਪਾਂ ਕਰਦੇ ਹਾਂ ਤੇ ਸਾਡੇ ਸੱਚਮੁੱਚ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਹੈ, ਤੇ ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ, ਤੇ ਆਪਾਂ ਇਵੇਂ ਜੁੜੀਏ ਤਾਂ ਕਿ ਗੁਰੂ ਬਾਬੇ ਦਾ ਜਿਹੜਾ ਉਪਦੇਸ਼ ਹੈ ਉਹਨੂੰ ਕੁਝ ਨਾ ਕੁਝ ਕਮਾਈਏ, ਅੱਗੋਂ ਵੀ ਆਪਾਂ ਵਿਚਾਰਾਂ ਇਵੇਂ ਜਾਰੀ ਰੱਖਣੀਆਂ ਨੇ। ਛੋਟਾ ਜਿਹਾ ਵਿਸ਼ਰਾਮ ਲੈ ਕੇ ਅਸੀਂ ਬਹੁਤ ਜਲਦੀ ਹਾਜ਼ਰ ਹੋ ਰਹੇ। ਸੋ ਸੰਗਤ ਜੀ, ਆਪਾਂ ਜਗਤ ਗੁਰੂ ਬਾਬਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਜੀਵਨ ਇਤਿਹਾਸ ਦੇ ਨਾਲ ਜੁੜੇ ਹਾਂ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾ ਤਾਰ, ਉਸ ਮਾਲਕ ਦੀਆਂ ਉਹਨਾਂ ਰਹਿਮਤਾਂ ਨੂੰ ਚੇਤੇ ਕਰਦੇ ਪਏ ਹਾਂ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਉਹਨਾਂ ਨੇ ਕੀ ਬਖਸ਼ਿਸ਼ਾਂ ਕੀਤੀਆਂ ਨੇ ਉਹਦੀ ਕੁਝ ਕੁਝ ਸਾਂਝ ਆਪਾਂ ਕਰਦੇ ਪਏ ਹਾਂ। ਸਾਡੇ ਨਾਲ ਗਿਆਨੀ ਬਲਵਿੰਦਰ ਸਿੰਘ ਜੀ ਲੁਧਿਆਣੇ ਵਾਲੇ ਅੱਜ ਦੇ ਵਿਚਾਰ ਵੀ ਸ਼ਾਮਿਲ ਨੇ। ਸੋ ਇਹਨਾਂ ਪਾਸੋਂ ਆਪਾਂ ਹੁਣੇ ਸਰਵਣ ਕਰ ਰਹੇ ਸੀ ਗੁਰਦੁਆਰਾ ਅੰਤਰਯਾਮਤਾ ਸਾਹਿਬ, ਜੋ ਕਿ ਪਵਿੱਤਰ ਅਸਥਾਨ ਹੈ ਜਿੱਥੇ ਕਿ ਹੁਣ ਗੁਰਧਾਮ ਬਣਿਆ ਹੋਇਆ। ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਤਰਨ ਤਾਰਨ ਸਾਹਿਬ ਵਾਲੇ, ਉਹਨਾਂ ਦਾ ਪ੍ਰਬੰਧ ਹੈ, ਉਹਨਾਂ ਵੱਲੋਂ ਹੀ ਉੱਥੇ ਸੇਵਾ ਚੱਲਦੀ ਪਈ ਹੈ। ਸੋ ਉਸ ਜਗ੍ਹਾ ਦੇ ਉੱਪਰ ਉਸ ਵੇਲੇ ਮਸਜਿਦ ਸੀਗੀ ਜਿੱਥੇ ਕਿ ਗੁਰੂ ਸਾਹਿਬ ਜੀ ਨੇ ਇਹ ਚੋਜ ਵਰਤਾਇਆ, ਅਤੇ ਘੱਟ ਘੱਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਸੋ ਮਹਾਰਾਜ ਨੇ ਵੈਸੇ ਤਾਂ ਬੜੀ ਜਗ੍ਹਾ ਚੋਜ ਕੀਤੇ ਨੇ, ਪਰ ਮੈਨੂੰ ਲੱਗਦਾ ਕਿ ਉਸ ਜਗ੍ਹਾ ਦੇ ਉੱਤੇ ਪ੍ਰਤੱਖ ਹੀ ਮਹਾਰਾਜ ਨੇ ਸਾਰਿਆਂ ਦੇ ਸਾਹਮਣੇ ਗੱਲ ਕਹਿ ਦਿੱਤੀ, ਅਤੇ ਉਸ ਚੀਜ਼ ਨੂੰ ਅੰਤਰਯਾਮਤਾ ਦਾ ਨਾਮ ਦੇ ਦਿੱਤਾ, ਕਿਉਂਕਿ ਉਹਨਾਂ ਦੇ ਅੰਦਰ ਦੀ ਜਾਣ ਕੇ ਗੁਰੂ ਬਾਬੇ ਨੇ ਇਹ ਬਚਨ ਕੀਤੇ ਸੀ। ਸੋ ਅੱਗੋਂ ਆਪਾਂ ਸਰਵ ਕਰਦੇ ਭਾਈ ਸਭਰਾਂ ਪਾਸੋਂ ਜੀ। ਰਹਿਰਾ ਸਾਹਿਬ, ਹਰ ਇੱਕ ਸਿੱਖ ਨੂੰ ਜਿਹੜਾ ਇਹ ਗੁਰੂ ਸਾਹਿਬ ਜੀ ਦਾ ਹੁਕਮ ਹੈ ਵੀ ਸਵੇਰੇ ਪੰਜ ਬਾਣੀਆਂ ਅਤੇ ਸ਼ਾਮ ਨੂੰ ਰਹਿਰਾ ਸੌਣ ਲੱਗਿਆ ਕੀਰਤਨ ਸੋਚੇ ਤਾਂ ਪਾਠ ਕਰਨਾ ਜੀ, ਇਹ ਸਵਾਲ ਆਪਾਂ ਗੁਰੂਗੜ੍ਹੀ ਰੱਖ ਦਈਏ ਦਾਤਾ ਜੀ, ਆਪਣਾ ਸਾਡਾ ਨੇਮ ਕੀ ਹੋਣਾ ਚਾਹੀਦਾ ਜੀ? ਜਦੋਂ ਆਪਾਂ ਰਹਿਰਾਸ ਦੇ ਅਖੀਰ 'ਤੇ ਜਾਂਦੇ ਹਾਂ ਨਾ, ਤਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ ਅੰਤਰ ਗੁਰੂ ਆਰਾਧਨਾ, ਕਹਿੰਦੇ ਤੂੰ ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲੇ ਉੱਠ ਅਤੇ ਮੰਜਾ ਛੱਡਣ ਤੋਂ ਪਹਿਲਾਂ ਚੌਂਕੜਾ ਮਾਰ ਕੇ ਬਹਿ ਜਾ ਅਤੇ ਥੋੜ੍ਹਾ ਜਿਹਾ ਤੂੰ ਕਰ ਵਾਹਿਗੁਰੂ ਵਾਹਿਗੁਰੂ ਵਾਹਿ, ਅੰਤਰਮੁਖੀ ਹੋ ਗਏ ਇਹ ਮੂਹਣ ਆ। ਕਹਿੰਦੇ ਨੇ ਉਸ ਵੇਲੇ ਤੇਰੀ ਜਿਹੜੀ ਸੰਸਾਰਕ ਦੌੜ ਆ ਨਾ ਉਹਦੇ ਵਿੱਚੋਂ ਤੂੰ ਵਿਹਲਾ ਹੋ ਜਾਣਾ, ਰਾਤ ਦੀ ਨੀਂਦ ਨੇ ਤੇਰੀ ਥਕਾਵਟ ਹੀ ਲਵਾ ਦੇਣੀ ਹੈ, ਤੇਰੇ ਮਨ ਨੂੰ ਵੀ ਫਰੈਸ਼ ਕਰ ਦੇਣਾ ਵਾ, ਅਤੇ ਤੂੰ ਆਪਣੇ ਅੰਤਰ ਅੰਤਰ ਆਤਮੇ ਵਾਹਿਗੁਰੂ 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 ਕਰ। ਅਤੇ ਦਾਤਾ ਜੀ ਨੂੰ ਪੁੱਛਿਆ ਵੀ ਦਾਤਾ ਜੀ ਵਾਹਿਗੁਰੂ ਕਰ ਲਿਆ ਹੁਣ ਅੱਗੇ ਕੀ ਕਰਨਾ, ਅਤੇ ਸਾਹਿਬ ਕਹਿੰਦੇ ਨੇ ਤੂੰ ਆਪਣੀ ਸਾਰੀ ਫਿਰ ਕਿਰਿਆ ਸੋਚ, ਆਪ ਇਸ਼ਨਾਨ ਪਾਣੀ ਕਰ, ਇਸ਼ਨਾਨ ਪਾਣੀ ਕਰਕੇ ਫਿਰ ਗੁਟਕਾ ਸਾਹਿਬ ਲੈ ਕੇ ਬਹਿ ਜਾ, ਅੰਤਰ ਗੁਰੂ ਆਰਾਧਨਾ ਜਿਹਵਾ ਜਪ ਗੁਰ ਨਾਉ, ਫਿਰ ਕਹਿੰਦੇ ਨੇ ਆਪਣੀ ਰਸਨਾ ਦੇ ਨਾਲ ਅੰਮ੍ਰਿਤ ਬਾਣੀਆਂ ਦੇ ਜਾਪ ਕਰ। ਕਹਿੰਦੇ ਨੇ ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਤੇਰਾ ਜਾਪ ਬਣ ਜਾਏਗਾ, ਤੇ ਜਾਪ ਪੜ੍ਹਦਿਆਂ ਪੜ੍ਹਦਿਆਂ ਤੇਰੇ ਅੰਦਰ ਬੈਰਾਗ ਪੈਦਾ ਹੋ ਜਾਏਗਾ। ਜਿਹੜੀ ਤੀਜੀ ਬਾਣੀ ਹੈ ਸਵਈਏ ਉਹ ਬੈਰਾਗ ਦੀ ਹੈ। ਕਹਿੰਦੇ ਵੇਖ ਇੱਥੇ ਕਿਹੜੇ ਕਿਹੜੇ ਰਾਜੇ ਮਹਾਰਾਜੇ ਆਏ, ਕਿਹੜੇ ਇੱਥੇ ਛਤਰਪਤੀ ਆਏ, ਕਿਹੜੇ ਕਿਹੜੇ ਅਮੀਰ ਲੋਕ ਆਏ, ਕਿਹੜੇ ਕਿਹੜੇ ਹਾਥੀਆਂ ਦੇ ਘੋੜਿਆਂ ਦੇ ਨਾਲ ਜਿਹੜੇ ਵਾਰ ਸਹਿਣ ਵਾਲੇ ਹਵਾ ਦੇ ਵਿੱਚ ਕਰਨ ਵਾਲੇ ਆਏ, ਕਹਿੰਦੇ ਉਹ ਵੀ ਇਸ ਸੰਸਾਰ ਦੇ ਉੱਤੋਂ ਚਲੇ ਗਏ। ਕਹਿੰਦੇ ਨੇ ਜਦੋਂ ਬੈਰਾਗ ਬਣ ਗਿਆ, ਅੰਦਰ ਬੈਰਾਗ ਆਇਆ ਤੇ ਫਿਰ ਮੂੰਹ ਦੇ ਵਿੱਚੋਂ ਅਰਦਾਸ ਨਿਕਲੇਗਾ। ਚੌਥੀ ਬਾਣੀ ਦਾ ਨਾਂ ਹੈ ਅਰਦਾਸ ਚੌਪਈ ਸਾਹਿਬ, ਬੇਨਤੀ ਚੌਪਈ, ਅਰਦਾਸਾਂ ਹੀ ਅਰਦਾਸਾਂ, ਅਰਦਾਸਾਂ ਹੀ ਅਰਦਾਸਾਂ ਗੁਰੂ ਸਾਹਿਬ ਜੀ ਕਰਦੇ ਨੇ। ਜੇ ਆਪਾਂ ਚੌਪਈ ਸਾਹਿਬ ਜੀ ਦੀ ਬਾਣੀ ਜੇ ਕਦੇ ਮਨ ਜੋੜ ਕੇ, ਜਿੱਦਾਂ ਬਾਕੀ ਸ਼ਬਦਾਂ ਦੇ ਵਿੱਚ ਰਹਾਓ ਦੀ ਪੰਕਤੀ ਆ ਜਾਂਦੀ ਹੈ, ਰਹਾਓ ਤੋਂ ਭਾਵ ਹੈ ਠਹਿਰਾਓ, ਵੀ ਇਸ ਪੰਕਤੀ ਦੀ ਵਿਚਾਰ ਕਰਕੇ ਤੇ ਅੱਗੇ ਚੱਲ, ਬਾਕੀ ਪੰਕਤੀਆਂ ਰਹਾਓ ਦੀ ਪੰਕਤੀ ਦੇ ਦੁਆਲੇ ਘੁੰਮਦੀਆਂ ਨੇ, ਤੇ ਹੁਣ ਚੌਪਾਈ ਸਾਹਿਬ ਦੀ ਵੀ ਆਪਾਂ ਰਹਾਓ ਦੀ ਪੰਕਤੀ ਮੰਨ ਲਈਏ, ਕਵੀਓ ਬਾਚ ਬੇਨਤੀ ਚੌਪਾਈ ਹਮਰੀ ਕਰੋ ਹੱਥ ਦੇ ਰੱਛਾ, ਹੱਥ ਦੇ ਰੱਛਾ ਨੂੰ ਜਿਹੜੀ ਮੁੱਖ ਪੌੜੀ ਆਪਣਾ ਰੱਖ ਲਈਏ ਤੇ ਬਾਕੀ ਇੱਕ ਇੱਕ ਪੌੜੀ ਪੜ੍ਹ ਕੇ ਫਿਰ ਆਪਾਂ ਅੱਗੇ ਚੱਲੀਏ ਨਾ, ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ, ਇਹ ਕੀ ਹੈ ਮਨ ਦੀ ਇੱਛਾ, ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ, ਇਹ ਕੀ ਹੈ ਮਨ ਦੀ ਇੱਛਾ। ਇਸੇ ਤਰ੍ਹਾਂ ਇੱਕ ਇੱਕ ਪੰਕਤੀ ਨੂੰ ਪੜ੍ਹ ਕੇ
ਤੇ ਕਿਤੇ ਇਹ ਬਾਣੀ ਨੂੰ ਪੜਿਆ ਜਾਵੇ ਤੇ ਬੜੀ ਆਨੰਦਮਈ ਬਾਣੀ। ਇੱਛਾ ਹੈ ਕੀ ਹੈ? ਹੈ ਕੀ ਹੈ? ਮਨ ਦੀ ਇੱਛਾ। ਦੇਖੋ ਜਿਹੜੀ ਜਿਹੜੀ ਮਨ ਦੀ ਇੱਛਾ ਦੀ ਗੁਰੂ ਸਾਹਿਬ ਗੱਲ ਕਰ ਰਹੇ ਨੇ ਉਹ ਕਿਹੜੀ ਇੱਛਾ? ਉਹ ਹਰ ਅਗਲੇ ਪਦੇ ਦੇ ਵਿੱਚ ਉਹੀ ਚੀਜ਼ ਆ ਰਹੀ ਹੈ। ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰ। ਹੁਣ ਇਹ ਸਾਰੀਆਂ ਇੱਛਾਵਾਂ ਹੀ ਨੇ ਮਨ ਦੀਆਂ ਇੱਛਾਵਾਂ ਨੇ। ਜਿਹੜੀ ਇੱਛਾ ਸਾਡੇ ਵਾਸਤੇ ਗੁਰੂ ਸਾਹਿਬ ਜੀ ਨੇ ਉਲੀਕਿਆ, ਤੂੰ ਇਹ ਵਾਲੀ ਇੱਛਾ ਪ੍ਰਗਟ ਕਰ। ਤੂੰ ਇੱਦਾਂ ਦੀ ਇੱਛਾ ਕਰੇਗਾ, ਮੰਗੇਗਾ, ਉਹੀ ਕੁਝ ਮਿਲਣਾ। ਤੇ ਜਦੋਂ ਅਰਦਾਸ ਹੋ ਗਈ ਤੇ ਫਿਰ ਸਾਹਿਬ ਜੀ ਕਹਿੰਦੇ ਨੇ ਤੇਰੇ ਅੰਦਰ ਆਨੰਦ ਹੋ ਜਾਏਗਾ, ਆਨੰਦ ਵਾਲੀ ਅਵਸਥਾ ਆ ਜਾਏਗੀ। ਤੇ ਪੰਜਵੀਂ ਬਾਣੀ ਦਾ ਨਾਂ ਹੈ ਆਨੰਦ, ਆਨੰਦ ਸਾਹਿਬ। ਤੇ ਕਹਿੰਦੇ ਨੇ ਜਦੋਂ ਜਪ ਕਰਦਿਆਂ ਜਾਪ ਬਣ ਗਿਆ, ਜਾਪ ਕਰਦਿਆਂ ਬੈਰਾਗ ਬਣ ਗਿਆ, ਬੈਰਾਗ ਤੋਂ ਬਾਅਦ ਅਰਦਾਸ ਆ ਗਈ, ਜਦੋਂ ਚਾਰੇ ਟਾਈਮ ਹਰ ਵੇਲੇ ਅਰਦਾਸ ਹੋਣ ਲੱਗ ਪਈ ਤੇ ਕਹਿੰਦੇ ਨੇ ਉਦੋਂ ਤੇਰੀ ਜ਼ਿੰਦਗੀ ਦੇ ਵਿੱਚ ਆਨੰਦ ਆ ਜਾਏਗਾ। ਤੇ ਆਨੰਦ ਵੀ ਐਸਾ ਆਏਗਾ ਕਿ ਕਹਿੰਦੇ ਤੇਰਾ ਸਿਰ ਦੇ ਉੱਤੇ ਆਰਾ ਤੇ ਚੱਲ ਜਾਏਗਾ, ਉਹ ਆਨੰਦ ਖਤਮ ਨਹੀਂ ਹੋਏਗਾ। ਤੇਰਾ ਬੰਦ ਬੰਦ ਤੇ ਕੱਟਿਆ ਜਾਏਗਾ ਪਰ ਉਹ ਆਨੰਦ ਨਹੀਂ ਖਤਮ ਹੋਏਗਾ। ਚਰਖੜੀਆਂ ਤੇ ਚੜ੍ਹ ਕੇ ਤੁੰਬਾ ਤੁੰਬਾ ਸਰੀਰ ਦਾ ਉੱਡ ਜਾਏਗਾ ਪਰ ਉਹ ਆਨੰਦ ਜਿਹੜਾ ਹੈ ਨਾ ਉਹ ਕਦੇ ਤੇਰਾ ਖਤਮ ਨਹੀਂ ਹੋਏਗਾ। ਆਨੰਦ ਦਾ ਵਿਰੋਧੀ ਸ਼ਬਦ ਕੋਈ ਵਿਰੋਧੀ ਸ਼ਬਦ ਹੀ ਨਹੀਂ ਹੈਗਾ। ਦੇਖੋ ਕਿੱਡੀ ਵੱਡੀ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਚੋਲੀ ਉਹ ਦਾਤ ਪਾਈ ਹੈ। ਮੈਂ ਸਮਝਦਾ ਕਿ ਜਿਹਨਾਂ ਨੇ ਕਮਾਈਆਂ ਕੀਤੀਆਂ ਹੈ ਨਾ, ਜਿਹਨਾਂ ਨੇ ਧਰਮ ਕਮਾਇਆ, ਬਾਣੀ ਕਮਾਈ, ਗੁਰਬਾਣੀ ਬਣੀ ਹੈ, ਇਹ ਸਾਰੀਆਂ ਅਵਸਥਾਵਾਂ ਦੇ ਜਿਹੜੇ ਧਾਰਨੀ ਸਨ ਉਹ ਜਦ ਔਖੀਆਂ ਘਾਟੀਆਂ ਵੀ ਆਈਆਂ ਤਾਂ ਸਹਿਜੇ ਹੀ ਲੰਘ ਗਏ। ਹੁਣ ਕਈ ਵਾਰੀ ਸਾਡੇ ਚਿੱਤੇ 'ਚ ਸਵਾਲ ਆਉਂਦਾ ਹੋਏਗਾ ਕਿ ਭਾਈ ਮਤੀ ਦਾਸ ਕਿਵੇਂ ਜਪਜੀ ਸਾਹਿਬ ਉਚਾਰ ਲਿਆ। ਅਸੀਂ ਤਾਂ ਸਾਰੀਆਂ ਗੱਲਾਂ ਤੋਂ ਵਿਹਲੇ ਹੋਈਏ ਤੇ ਤਾਂ ਵੀ ਨਹੀਂ ਸਾਡੇ ਕੋਲ ਉਚਾਰਿਆ ਜਾਂਦਾ, ਤੇ ਆਰੇ ਦੇ ਥੱਲੇ ਕਿਵੇਂ ਉਚਾਰੀ ਗਿਆ? ਉਹਨੇ ਕਿਵੇਂ ਉਚਾਰ ਲਿਆ? ਚਲੋ ਸਾਡੀ ਤੇ ਜ਼ੁਬਾਨ ਵੀ ਇੱਕ ਹੈ, ਉਹਨਾਂ ਦੀਆਂ ਦੋ ਫੜ ਜ਼ੁਬਾਨ, ਦੋ ਫੜ ਜ਼ੁਬਾਨ। ਇੱਕ ਕਮਾਈਆਂ ਵਾਲਿਆਂ ਦੇ ਜਿਹਨਾਂ ਨੇ ਬਚਨ ਕਮਾਏ ਹੋਏ ਸੀ ਨਾ, ਬਾਣੀ ਅੰਦਰ ਹੀ ਵਸ ਚੁੱਕੀ ਸੀ, ਰੋਮ ਰੋਮ ਦੇ ਵਿੱਚ, ਗੁਰਮੁਖ ਰੋਮ ਰੋਮ ਹਰ ਧਿਆਵਾ। ਤੇ ਵੱਡੀ ਗੱਲ ਕਿ ਉਹਨਾਂ ਦੀ ਉਸ ਵੇਲੇ ਦੀ ਸੁਰਤ ਕਿੱਥੇ ਸੀ, ਕਿਉਂਕਿ ਹੁਣੇ ਪਿੱਛੇ ਉਹਨਾਂ ਦਾ ਸ਼ਹੀਦੀ ਪੁਰਬ ਲੰਘਿਆ, ਉਹਨਾਂ ਦੀ ਸੁਰਤ ਕਿੱਥੇ ਸੀ? ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਤੇ ਸਤਿਗੁਰੂ ਸਾਹਮਣੇ ਬਿਰਾਜਮਾਨ ਨੇ। ਹੈਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਉਹ ਬਿਜਲੀ ਘਰ ਤੋਂ ਬਿਜਲੀ ਸਿੱਧੀ ਆ ਰਹੀ ਸੀ, ਹੈਂ, ਅਤੇ ਹੁਣ ਉਹ ਤਾਂ ਸਿੱਧੇ ਹੀ ਜੁੜੀਆਂ ਤਾਰਾਂ ਸੀ, ਅੰਦਰੋਂ ਵੀ ਜੁੜੇ ਸਨ। ਅਤੇ ਜਿਹੜੀ ਗੱਲ ਆਪਾਂ ਕਹਿੰਦੇ ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰਨਾ, ਉਹ ਕਿਸੇ ਹੋਰ ਰੂਪ ਦੇ ਵਿੱਚ ਉਸ ਚੀਜ਼ ਨੂੰ ਵਿਖਿਆਨ ਕਰ ਰਹੇ ਸੀ। ਜਿਹੜੇ ਰੂਪ 'ਚ ਉਹ ਵਿਖਿਆਨ ਕਰ ਰਹੇ ਸੀ, ਸ਼ਾਇਦ ਪਤਾ ਨਹੀਂ ਕੋਈ ਸਮਾਂ ਸ਼ਾਇਦ ਸਤਿਗੁਰੂ ਬਖਸ਼ਣ ਕੇ ਸਾਨੂੰ ਉਸ ਗੱਲ ਦੀ ਸਮਝ ਆ ਜਾਏ, ਪਰ ਉਹਨਾਂ ਨੇ ਫਿਰ ਉਸ ਚੀਜ਼ ਨੂੰ ਘੁਮਾ ਕੇ ਦੱਸ ਦਿੱਤਾ। ਕਿਉਂਕਿ ਜਦ ਗੁਰਮੁਖ ਜਪਦਾ ਹੈ ਉਹ ਇਕੱਲਾ ਨਹੀਂ ਜਪਦਾ, ਕਿੰਨਾ ਰੋਮ ਰੋਮ, ਪਤਾ ਨਹੀਂ ਕਰੋੜਾਂ ਹੀ ਰੋਮ ਹੋਣਗੇ ਆਪਣੇ, ਪਤਾ ਨਹੀਂ ਲੱਖਾਂ ਨੇ ਕਿ ਕਰੋੜਾਂ ਨੇ, ਇਹ ਤਾਂ ਮਾਲਕ ਜਾਣਦਾ, ਪਰ ਇਹ ਸਾਰੇ ਹੀ ਉਹਦੇ ਸਾਥੀ ਬਣ ਜਾਂਦੇ ਨੇ। ਜੇ ਬਾ ਇੱਕ ਕਫਨ ਗੁਣ ਕਹੀ ਹੈ ਨਾ, ਬੇਸ਼ੁਮਾਰ ਬੇਅੰਤ ਸੁਆਮੀ ਤੇਰੇ ਅੰਤ ਨਾ ਕਿੰਨੀ ਲਈ ਹੈ, ਇਹ ਸਾਰੇ ਬਚਨ ਉਹਨਾਂ ਨੇ ਸੁਣੇ ਸੀ, ਕਮਾਏ ਸੀ। ਅਤੇ ਆਪਾਂ ਕਈ ਵਾਰੀ ਕਹਿੰਦੇ ਹਾਂ ਨਾ ਕਿ ਉਹ ਜਿਹੜਾ ਇੱਕ ਗਲਤ ਕਾਰਜ ਕਰ ਗਿਆ ਗੰਗੂ ਬਾਹਮਣ, ਉਹਦੇ ਕਰਕੇ ਅਸੀਂ ਸਾਰੇ ਬਾਹਮਣਾਂ ਨੂੰ ਇੱਕੋ ਰੱਸੇ ਨਾਲ ਬੰਨ੍ਹ ਛੱਡਿਆ। ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਇਹ ਬ੍ਰਾਹਮਣ ਪਿਛੋਕੜ ਤੋਂ ਹੀ ਸੀ। ਕਮਾਈਆਂ ਵਾਲਿਆਂ ਨੂੰ ਨਮਸਕਾਰਾਂ ਕਰਨੀਆਂ ਬਣਦੀਆਂ ਨੇ, ਆਪਾਂ ਸੌੜੀ ਸੋਚ ਨਾ ਰੱਖੀਏ। ਕਈ ਵਾਰੀ ਅਸੀਂ ਇੱਕ ਗੱਲ ਸਿੱਧ ਕਰਨ ਵਾਸਤੇ ਇਹਨਾਂ ਤੋਂ ਬੜਾ ਕੁਝ ਬਦਲ ਦਿੰਦੇ ਹਾਂ, ਗੱਲ ਉਵੇਂ ਨਹੀਂ, ਗੱਲ ਜਿਵੇਂ ਹੁੰਦੀ ਹੈ ਨਾ ਉਹਦੇ ਵਿੱਚ ਸ਼ਕਤੀ ਹੁੰਦੀ ਹੈ। ਉਹ ਸ਼ਕਤੀ ਹੀ ਸੀ ਜਿਹੜਾ ਭਾਈ ਮਤੀ ਦਾਸ ਜੀ ਆਰੇ ਥੱਲੇ ਬੈਠ ਗਏ ਨੇ। ਹੁਣ ਭਾਈ ਸਤੀ ਦਾਸ ਵੇਖੋ, ਨਾਮ ਹੀ ਸਤੀ ਦਾਸ, ਸਤੀ ਦਾਸ ਸਤੀ ਕਿੱਦਾਂ ਹੁੰਦੀ ਸੀ? ਮੈਂ ਗਿਆਨੀ ਜੀ ਇੱਕ ਦਿਨ ਐਵੇਂ ਸੋਚ ਰਿਹਾ ਸੀ ਤੇ
ਕੁਝ ਲਿਖਣ ਬੈਠ ਗਿਆ ਤੇ ਉਹਦੇ ਵਿੱਚ ਇਹ ਗੱਲ ਆ ਗਈ ਕਿ ਸਤੀਆਂ ਤਾਂ ਲੰਮੇ ਬਹਿ ਕੇ ਸਤੀਆਂ ਹੁੰਦੀਆਂ ਸੀ ਜਾਂ ਉਹਦੇ ਵਿੱਚ ਛਾਲ ਮਾਰ ਦਿੰਦੀਆਂ ਸੀ, ਚਿਤਾ ਚ ਸੜ ਕੇ ਸਤੀਆਂ ਹੁੰਦੀਆਂ ਸੀ। ਤੇ ਇੱਥੇ ਇੱਕ ਸਤੀ ਦੱਸ ਕੇ ਕਹਿੰਦਾ ਮੈਨੂੰ ਖੜੇ ਨੂੰ ਲਾ ਦਿਓ, ਮੇਰਾ ਉਹ ਜਿਹੜਾ ਕਨੈਕਸ਼ਨ ਹੈ ਨਾ ਸਿੱਧਾ ਹਾਈ ਪਾਵਰ ਜੁੜਿਆ ਉਹ ਨਾ ਖਤਮ ਹੋਏ। ਇਹਨਾਂ ਚੀਜ਼ਾਂ ਨੂੰ ਕਿਵੇਂ ਬਿਆਨ ਕਰਾਂਗੇ, ਕਿਵੇਂ ਇਹਨਾਂ ਨੂੰ ਸਮਝਾਂਗੇ? ਉਹ ਕੀ ਲੋਕ ਸਨ? ਉਹ ਵੀ ਤਾਂ ਕਿਸੇ ਮਾਂ ਦੇ ਪੋਤੀ ਸੀ। ਜੇ ਸਿੱਖੀ ਦੀ ਕਮਾਈ ਦੀ ਆਪਾਂ ਗੱਲ ਕਰਦੇ ਹਾਂ, ਉਹ ਵੀ ਕਿਸੇ ਮਾਂ ਦੇ ਪੁੱਤ ਸੀ, ਕਿਸੇ ਭੈਣ ਦੇ ਭਰਾ ਸਨ ਉਹਨਾਂ ਦੇ। ਉਹਨਾਂ ਦੇ ਵੀ ਹੋ ਸਕਦਾ ਕੋਈ ਹੋਰ ਵੀ ਜਜ਼ਬਾਤ ਹੋਣ, ਪਰ ਵਕਤ ਆ ਗਿਆ, ਗੁਰੂ ਬਾਬੇ ਤੋਂ ਆਪਾਂ ਵਾਰ ਗਏ। ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰ ਕਰਦਿਆਂ ਕਰਦਿਆਂ ਗੁਰੂ ਤੇਗ ਬਹਾਦਰ ਸਾਹਿਬ ਤੱਕ ਮਹਾਰਾਜ ਸਿੱਧੇ ਹੀ ਲੈ ਗਏ ਨੇ, ਪਰ ਗੱਲ ਤਾਂ ਉਹੀ ਹੈ ਨਾ, ਜੋਤ ਤਾਂ ਇੱਕੋ ਹੀ ਹੈ। ਅਤੇ ਆਪਾਂ ਫਿਰ ਮੈਂ ਸਮਝਦਾ ਕਿ ਉਸੇ ਪੱਖ ਤੋਂ ਜੇ ਜੁੜ ਜਾਈਏ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਵਿਚਾਰ ਵੀ ਜਿਹੜੀ ਆਪਾਂ ਆਰੰਭ ਕੀਤੀ ਸੀ ਉਹਦਾ ਇੱਥੇ ਪ੍ਰਤੱਖ ਸਰੂਪ ਹੈ। ਅਤੇ ਭਾਈ ਦਿਆਲਾ ਜੀ, ਮੈਂ ਕਹਿੰਦਾ ਹੁਣ ਇਹਨਾਂ ਤਿੰਨਾਂ ਦਾ ਵੀਰਾਂ ਦਾ ਵਿਛੋੜਾ ਨਾ ਪੈ ਜੇ, ਕਿਤੇ ਆਲੂ ਤਾਂ ਉਬਲਦੇ ਵੇਖੇ ਆ ਦੇਗਾਂ ਦੇ ਵਿੱਚ ਉਬਲ ਜਾਣਾ। ਇਹ ਸਤਿਗੁਰੂ ਸੱਚੇ ਪਾਤਸ਼ਾਹ ਤੇਰੀਆਂ ਰਹਿਮਤਾਂ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਤੁਹਾਡੇ ਪਿਆਰੇ। ਇਹਨਾਂ ਵਿਚਾਰਾਂ ਦੇ ਵਿੱਚ ਕੈਸਾ ਖੁੱਬ ਜਾਈਦਾ, ਕੈਸੇ ਕੈਸੇ ਲੋਕ ਸਨ ਸੰਗਤ ਜੀ। ਆਪਾਂ ਤਾਂ ਕਈ ਵਾਰੀ ਘਰ ਬਣਾਈਏ ਤੇ ਪੌੜੀਆਂ ਦੇ ਥੱਲੇ ਥੋੜੀ ਜਿਹੀ ਜਗ੍ਹਾ ਦਿੰਦੇ ਹਾਂ ਗੁਰੂ ਸਾਹਿਬ ਨੂੰ, ਉਹ ਵੀ ਕੋਈ ਕੋਈ ਦਿੰਦਾ, ਕੋਈ ਕੋਈ ਦਿੰਦਾ। ਬਹੁਤਿਆਂ ਨੂੰ ਤਾਂ ਇਸ ਗੱਲ ਦਾ ਅਹਿਸਾਸ ਹੀ ਨਹੀਂ ਵੀ ਆਪਾਂ ਨੂੰ ਕੋਈ ਗੁਰੂ ਸਾਹਿਬ ਦੇ ਵਾਸਤੇ ਰੱਖਵੀਂ ਜਗ੍ਹਾ ਚਾਹੀਦੀ ਹੈ ਘਰ 'ਚ, ਪਰ ਜਿਹਨਾਂ ਨੂੰ ਅਹਿਸਾਸ ਹੁੰਦਾ ਵੀ ਉਹ ਵੀ ਕਈ ਵਾਰੀ ਸੋਚਦੇ ਨੇ ਵੀ ਚਲੋ ਆਹ ਜਗ੍ਹਾ ਹੋਰ ਕਿਸੇ ਕੰਮ ਤਾਂ ਆਉਣੀ ਨਹੀਂ, ਇਹ ਆਪਾਂ ਗੁਰੂ ਸਾਹਿਬ ਨੂੰ ਦੇ ਦਿੰਦੇ ਹਾਂ। ਤੇ ਸਭ ਕੁਝ ਦਿੱਤਾ ਉਹਦੇ ਵਾਸਤੇ ਪੌੜੀਆਂ ਦੇ ਥੱਲੇ, ਪੌੜੀਆਂ ਦੇ ਥੱਲੇ। ਤੇ ਜਦ ਭਾਈ ਲੱਖੀ ਸਾਹਿਬ ਨਜ਼ਾਰੇ ਵੱਲ ਤੱਕਦੇ ਆ, ਬੜਾ ਧਨਾੜ ਹੋਏਗਾ ਮੈਂ ਸਮਝਦਾ, ਬੜਾ ਵੱਡਾ ਉਹਦਾ ਕੋਠੀ ਕਾਠੀ ਤਗੜੀ ਹੋਊਗੀ, ਜਿਹਨੂੰ ਅੱਜ ਆਪਾਂ ਕਹਿੰਦੇ ਬੰਗਲੇ ਤਗੜੇ ਮਹਿਲ ਹੀ ਹੋਣੇ ਆ, ਬੜਾ ਤਗੜਾ ਕਾਰੋਬਾਰੀ ਸੀਗਾ। ਜਿੱਦਾਂ ਅੱਜ ਆਪਾਂ ਕਹਿੰਦੇ ਉਹਦਾ 500 ਟਰੱਕ ਚੱਲਦਾ, ਉਹਦੇ 500 ਗੱਡੇ ਚੱਲਦੇ ਸੀ। ਤੇ ਪਰਖ ਦੀ ਘੜੀ ਆਈ ਤੇ ਬਾਜੀ ਲੈ ਗਿਆ, ਪਰਖ ਦੀ ਘੜੀ ਆ ਗਈ, ਉਹ ਬਾਜੀ ਲੈ ਗਿਆ ਆਪਣੇ ਘਰ ਨੂੰ ਹੀ ਅੱਗ ਲਾਤੀ। ਅੱਜ ਵੀ ਯਾਦ ਕਰਦੇ, ਬੰਦਾ ਸਾਰੀ ਉਮਰ ਲਾ ਦਿੰਦਾ ਘਰ ਬਣਾਉਂਦਿਆਂ ਤੀਲਾ ਤੀਲਾ ਇਕੱਠਾ ਕਰਕੇ, ਪਰ ਜਦ ਗੱਲ ਗੁਰੂ ਦੀ ਅਜ਼ਮਤ ਦੀ ਆ ਗਈ ਤਾਂ ਉਹ ਬਾਜੀ ਲੈ ਗਿਆ। ਪਤਾ ਨਹੀਂ ਉਹਨੇ ਜ਼ਿੰਦਗੀ 'ਚ ਹੋਰ ਕੀ ਮੰਦੇ ਚੰਗੇ ਕਰਮ ਕੀਤੇ ਹੋਣਗੇ ਵਪਾਰ 'ਚ ਜਾਂ ਕੀ ਕੀਤਾ ਹੋਏਗਾ, ਪਰ ਉਹ ਬਾਜੀ ਐਸੀ ਲੈ ਗਿਆ ਕਿ ਅੱਜ ਉਹਦੇ ਨਾਂ 'ਤੇ ਗੁਰੂ ਘਰ ਸੁਸ਼ੋਭਿਤ ਹੈ। ਉੱਥੇ ਨਮਸਕਾਰਾਂ ਹੁੰਦੀਆਂ ਗੁਰਦੁਆਰਾ ਰਕਾਬਗੰਜ ਸਾਹਿਬ ਸੰਗਤ ਜੀ। ਸੋ ਇਤਿਹਾਸ ਆਪਾਂ ਜੁੜੇ ਹੋਏ ਸੀ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਇਤਿਹਾਸ ਦੇ ਨਾਲ, ਅਤੇ ਅੱਗੋਂ ਉਹਨਾਂ ਦੀ ਕਰਨੀ ਕਮਾਈ ਪ੍ਰਗਟ ਹੋ ਗਈ ਕੁਦਰਤੀ, ਆਪਾਂ ਨੇਮ ਦੀ ਗੱਲ ਕਰ ਬੈਠੇ ਕਿਉਂਕਿ ਅੰਤਰਯਾਮ ਤਾਂ ਸਾਨੂੰ ਨੇਮ ਕਰਨਾ ਹੀ ਸਿਖਾਉਂਦਾ। ਹਾਂਜੀ ਹਾਂਜੀ। ਹੁਣ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਵੀ ਅੰਤਰ ਗੁਰੂ ਆਰਾਧਨਾ ਜਿਹਵਾ ਜਪ ਗੁਰ ਨਾਉ। ਜਦੋਂ ਪੰਜ ਬਾਣੀਆਂ ਦਾ ਨੇਮ ਕਰ ਲਿਆ ਤੇ ਸਤਿਗੁਰੂ ਜੀ ਨੂੰ ਪੁੱਛਿਆ ਹੁਣ ਕੀ ਕਰੀਏ, ਸਤਿਗੁਰੂ ਜੀ ਕਹਿੰਦੇ ਨੇ ਹੁਣ ਤੂੰ ਆਪਣੇ ਘਰ ਤੋਂ ਲੈ ਕੇ ਤੇ ਗੁਰਦੁਆਰਾ ਸਾਹਿਬ ਕਦਮ ਕਦਮ ਦੇ ਨਾਲ ਵਾਹਿਗੁਰੂ ਵਾਹਿਗੁਰੂ ਕਰਦਾ ਜਾ, ਇੱਕ ਕਦਮ ਰੱਖੇ ਵਾਹਿਗੁਰੂ, ਦੂਜੇ ਦੇ ਨਾਲ ਗੁਰੂ ਆ ਜਾ ਤੇਰੇ ਮੂੰਹ ਤੇ, ਵਾਹਿਗੁਰੂ ਵਾਹਿਗੁਰੂ ਕਰਦਾ ਕਹਿੰਦੇ ਨੇ ਗੁਰੂ ਦੇ ਦੁਆਰੇ ਤੇ ਜਾ, ਗੁਰਦੁਆਰੇ ਜਾ। ਨੇਤਰੀ ਸਤਿਗੁਰੂ ਪੇਖਣ ਕਹਿੰਦੇ ਨੇ ਆਪਣੇ ਇਹਨਾਂ ਨੇਤਰਾਂ ਦੇ ਨਾਲ ਸਤਿਗੁਰੂ ਜੀ ਦੇ ਦਰਸ਼ਨ ਕਰ, ਦਰਸ਼ਨ ਕਰ ਲਏ ਦਾਤਾ ਜੀ ਹੁਣ ਕੀ ਕਰੀਏ। ਸਾਹਿਬ ਜੀ ਕਹਿੰਦੇ ਨੇ ਇੱਥੇ ਸੰਗਤ ਦੇ ਵਿੱਚ ਬੈਠ ਕੇ ਨਾ ਜੇ ਕੀਰਤਨ ਹੁੰਦਾ ਵਾ ਜੇ ਕਥਾ ਹੁੰਦੀ ਹੈ ਤੇ ਉਹਨੂੰ ਆਪਣੇ ਕੰਨਾਂ ਦੇ ਨਾਲ ਸੁਣ। ਨੇਤਰੀ ਸਤਿਗੁਰੂ ਪੇਖਣਾ ਸਰਵਣੀ ਸੁਣਨਾ ਗੁਰ ਨਾਉ, ਫਿਰ ਆਪਣੇ ਗੁਰੂ ਦੇ
ਨਾਮ ਨੂੰ ਸੁਣ ਤੇ ਦਾਤਾ ਜੀ ਹੁਣ ਨਾਮ ਨੂੰ ਵੀ ਸੁਣ ਲਿਆ, ਹੁਣ ਕੀ ਹੋਏਗਾ? ਤੇ ਸਾਹਿਬ ਜੀ ਕਹਿੰਦੇ ਨੇ ਅੰਤਰ ਗੁਰੂ ਆਰਾਧਨਾ ਜਿਹਵਾ ਜਪ ਗੁਰ ਨਾਉ ਨੇਤਰੀ ਸਤਿਗੁਰੂ ਪੇਖਣਾ ਸਰਵਣੀ ਸੁਣਨਾ ਗੁਰਨਾਉ ਸਤਿਗੁਰ ਦਰਗਹਿ ਪਾਈਏ ਠਾਉ। ਕਹਿੰਦੇ ਨੇ ਦਰਗਾਹ ਦੇ ਵਿੱਚ ਤੈਨੂੰ ਥਾਂ ਮਿਲ ਜਾਏਗੀ। ਰੱਤੇ ਦੀ ਗੱਲ ਹੈ, ਸਤਿਗੁਰ ਸੇਤੀ ਰੱਤਿਆਂ, ਰੱਤਿਆਂ ਦੀ ਫਿਰ ਕਿਤੇ ਮਹਾਰਾਜ ਡੈਫੀਨੇਸ਼ਨ ਦੇ ਰਹੇ ਨੇ ਕਿ ਰੱਤੇ ਸੇ ਜੇ ਮੁੱਖ ਨਾ ਮੁੜਨ ਜਿੰਨਾ ਸਿਆਤਾ ਸਾਈ। ਰੱਤੇ ਜਾਈਦਾ, ਰੱਤੇ ਰੱਤੇ ਦੀ ਮੈਂ ਸਮਝਦਾ ਇੱਕ ਕਈ ਵਾਰੀ ਮਨ 'ਚ ਇੱਕ ਉਦਾਹਰਣ ਜਿਹੀ ਆਉਂਦੀ ਹੈ ਕਿ ਜਿਵੇਂ ਉਹ ਜਲੇਬੀ ਕੱਢ ਕੇ ਅਤੇ ਉਹ ਰਸ 'ਚ ਪਾ ਦਿੰਦੇ ਨਾ, ਮੈਨੂੰ ਲੱਗਦਾ ਕਿ ਸ਼ਾਇਦ ਸਮਝਣ ਵਾਸਤੇ ਆਪਾਂ ਉਸ ਚੀਜ਼ ਨੂੰ ਲੈ ਲਈਏ ਕਿ ਰਸ ਨਾ ਭਰ ਜਾਂਦੀ ਹੈ। ਇਵੇਂ ਜਿਹੜਾ ਗੁਰੂ ਦਾ ਸਿੱਖ ਹੈ, ਗੁਰੂ ਦੇ ਪਿਆਰ ਦੇ ਨਾਲ, ਬਾਣੀ ਦੇ ਨਾਲ ਪੂਰਨ ਰੂਪ ਵਿੱਚ ਭਰ ਜਾਂਦਾ। ਹਾਂਜੀ, ਉਹ ਸਤਿਗੁਰ ਸੇਤੀ ਰੱਤਿਆ ਦਰਗਹਿ ਪਾਈਐ ਠਾਉ। ਹੁਣ ਭਾਈ ਦਰਗਾਹ ਹੈ ਅਤੇ ਕੋਈ ਫੇਰੀ ਠਾਉ, ਅੱਜ ਤਾਂ ਪਤਾ ਨਹੀਂ ਕਿਹੜੇ ਕਾਮਰੇਡਾਂ ਨੇ ਉੱਥੇ ਗਾਤਰੇ ਪਾ ਲਏ ਨੇ, ਉਹ ਪਤਾ ਨਹੀਂ ਕਿਹੜੀ ਕਿਹੜੀ ਗੱਲ ਦਾ ਖੰਡਨ ਕਰੀ ਜਾ ਰਹੇ। ਹਾਂ ਜੇ ਦਰਗਾਹ ਹੈ ਤੇ ਸਤਿਗੁਰੂ ਨੇ ਕਹਿਣਾ ਦਰਗਹਿ ਪਾਈਐ ਠਾਉ। ਸੋ ਸਤਿਗੁਰ ਸੱਚੇ ਪਾਤਸ਼ਾਹ ਧੰਨ ਤੁਹਾਡੀ ਮਿਹਰ ਸੱਚੇ ਪਾਤਸ਼ਾਹ, ਬਾਣੀ ਦੇ ਵਿੱਚ ਵੇਖੋ ਕਿੰਨਾ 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 ਖਜ਼ਾਨਾ ਬਖਸ਼ਿਆ। ਅਤੇ ਵੱਡੀ ਗੱਲ ਹੈ ਕਿ ਇਤਿਹਾਸ ਸਾਨੂੰ ਉਹਦਾ ਪ੍ਰਤੱਖ ਸਰੂਪ ਸਤਿਗੁਰ ਸੇਤੀ ਰੱਤਿਆ ਦੀ ਗੱਲ ਆ, ਅਤੇ ਉਹ ਜਿਹੜੇ ਰੱਤੇ ਸੀ ਉਹਨਾਂ ਦੇ ਹੀ ਹੁਣੇ ਆਪਾਂ ਵਿਚਾਰ ਸਾਂਝੀ ਕਰਕੇ ਬੈਠੇ ਹਾਂ। ਕੋਈ ਆਰੇ ਥੱਲੇ ਸੀਸ ਦੇ ਗਿਆ, ਕੋਈ ਰੂਹ ਦੇ ਵਿੱਚ ਲਪੇਟ ਕੇ ਹੀ ਸਤੀ ਹੋ ਗਿਆ, ਤੇ ਕੋਈ ਦੇਗਾਂ ਵਿੱਚ ਉਬਾਲੇ ਖਾ ਗਿਆ। ਮੈਂ ਸਮਝਦਾ ਉਹ ਰੱਤੇ ਹੋਈ ਸਨ। ਜਿੱਦਾਂ ਗੁਰਬਾਣੀ, ਗੁਰਬਾਣੀ ਜਿਹੜੀ ਵਿਆਖਿਆ ਗੁਰਸਿੱਖਾਂ ਨੇ ਕੀਤੀ ਹੈ ਗੁਰਬਾਣੀ ਦੀ, ਅੱਜ ਕੇ ਕੱਪੜੇ ਨੂੰ ਕੋਈ ਕੱਪੜਾ ਖਰੀਦੋ ਨਾ ਤੇ ਪੁੱਛੀਦਾ ਵੀ ਇਹਦਾ ਰੰਗ ਨਹੀਂ ਲੱਥ ਜਾਏਗਾ, ਤੇ ਜੇ ਕੱਚਾ ਰੰਗ ਹੋਏਗਾ ਤੇ ਉਹਨੂੰ ਕੋਈ ਦੋ ਚਾਰ ਪਾਣੀ ਦੇ ਛੱਟੇ ਜਾਂ ਇੱਕ ਦੋ ਦਿਨ ਪਾਵਾਂਗੇ ਤੇ ਲੱਥ ਜਾਏਗਾ, ਪਰ ਜਿਹੜਾ ਪੱਕਾ ਰੰਗ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਮਜੀਠ ਦਾ ਰੰਗ ਕਿਹਾ ਗਿਆ, ਮੇਰੇ ਰਮਈਏ ਰੰਗ ਮਜੀਠ ਕਾ। ਹਾਂਜੀ, ਤੇ ਮੈਂ ਕਹਿੰਦਾ ਵੀ ਉਹਨਾਂ ਦੇਗ ਦੇ ਵਿੱਚ ਵੀ ਉਹ ਬਾਲ ਕੇ ਵੇਖਿਆ ਕਿਤੇ ਕੱਚਾ ਰੰਗ ਤਾਂ ਨਹੀਂ ਚੜਿਆ, ਪਰ ਦੇਗ ਦੇ ਵਿੱਚ ਜਦੋਂ ਉਬਾਲਿਆ ਤੇ ਵੇਖਿਆ ਵੀ ਪੱਕਾ ਰੰਗ ਮਜੀਠ ਦਾ ਰੰਗ ਉਹ ਭਾਈ ਦਿਆਲੇ ਵਰਗੇ ਨੂੰ ਚੜਿਆ ਹੋਇਆ, ਅੰਦਰੋਂ ਬਾਹਰੋਂ ਇੱਕ ਨੇ ਇੱਕ ਮਹੀਆਂ ਨੇ ਇਹ ਟੈਸਟ ਨੇ। ਹਾਂਜੀ, ਜਿੰਨ ਕੇ ਚੋਲੇ ਰਸੜੇ ਪਿਆਰੇ ਕੰਤ ਤਨਾ ਕੇ ਪਾਸ ਧੂੜ ਤਨਾ ਕੀ ਜੇ ਮਿਲੇ ਜੀ ਕਹੋ ਨਾਨਕ ਕੀ ਅਰਦਾਸ। ਇਹ ਉਹਨਾਂ ਦੀਆਂ ਗਾਥਾਵਾਂ ਨੇ ਜਿਹੜੇ ਰੱਤੇ ਗਏ ਨੇ। ਸੋ ਗੁਰੂ ਬਾਬੇ ਨੇ ਸਾਨੂੰ ਇਹੀ ਸਿਖਾਇਆ। ਗੁਰਦੁਆਰਾ ਅੰਤਰਯਾਮਤਾ ਸਾਹਿਬ ਦਾ ਇਤਿਹਾਸ ਜਿਹੜਾ ਆਪਾਂ ਸਰਵਣ ਕਰਦੇ ਹਾਂ ਨਾ, ਕਈ ਵਾਰੀ ਅਸੀਂ ਸਿਰਫ ਉਸ ਚੀਜ਼ ਨੂੰ ਇੱਕ ਇੰਨੇ ਕੁ ਸ਼ੁਗਲ ਜਿਹੇ 'ਚ ਲੈ ਲੈਂਦੇ ਕਿ ਮਹਾਰਾਜ ਨੇ ਕਾਜੀ ਤੇ ਦੀ ਉਹਦੀ ਵਾਹਵਾ ਲਾਹ ਤੀ, ਆਪਾਂ ਆਮ ਤੌਰ 'ਤੇ ਲਾਹ ਪਾ ਤਾਂ ਕੀ ਰਹਿ ਜਾਂਦੇ ਹਾਂ ਨਾ, ਪਰ ਉਹ ਵਿਸ਼ਾ ਲਾਹ ਪਾ ਦਾ ਨੀਗਾ, ਉਹ ਵਿਸ਼ਾ ਸਿਰਫ ਲਾਹ ਪਾ ਦਾ ਨੀਗਾ, ਉਹ ਤਾਂ ਗੁਰੂ ਸਾਹਿਬ ਨੇ ਉਹਨਾਂ ਥੋੜੀਆਂ ਜਿਹੀਆਂ ਗੱਲਾਂ ਦੇ ਵਿੱਚ ਬੜਾ ਵੱਡਾ ਗਿਆਨ ਦਿੱਤਾ। ਬਹੁਤ ਵੱਡਾ, ਬੜਾ ਵੱਡਾ ਗਿਆਨ ਸੀ, ਅਤੇ ਉਸ ਗਿਆਨ ਨੂੰ ਸੰਗਤਾਂ ਸਮਝ ਗਈਆਂ। ਹਾਂਜੀ, ਅਤੇ ਗੁਰੂ ਸਾਹਿਬ ਜੀ ਦੇ ਉਸ ਗਿਆਨ ਨੂੰ ਸਮਝ ਕੇ ਫਿਰ ਅਭਿਆਸ ਅਭਿਆਸ ਦੇ ਵਿੱਚ ਜੁੜ ਗਈਆਂ, ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਰਹਿਮਤ ਵੇਖੋ, ਸੁਲਤਾਨਪੁਰ ਲੋਧੀ ਦੀ ਧਰਤੀ 'ਤੇ ਵੇਖੋ, ਹਰ ਕਿਨ ਲੱਖਾਂ ਹੀ ਸੰਗਤਾਂ ਜੁੜੀਆਂ, ਦਰਸ਼ਨ ਕੀਤੇ ਨੇ, ਅਤੇ ਹਰ ਕਿਸੇ ਦੀ ਕਹਾਣੀ ਵੱਖਰੀ ਹੈ, ਹਰ ਕਿਸੇ ਦੀ ਕਹਾਣੀ ਵੱਖਰੀ ਹੈ, ਕਿਉਂਕਿ ਜਿੱਦਾਂ ਦੀ ਵੀ ਕੋਈ ਭਾਵਨਾ ਲੈ ਕੇ ਆਉਂਦਾ, ਜਿੱਦਾਂ ਦੀ ਵੀ ਕੋਈ ਇੱਛਾ ਲੈ ਕੇ ਆਉਂਦਾ, ਸਤਿਗੁਰੂ ਝੋਲੀਆਂ ਭਰਦੇ ਹੀ ਨੇ। ਅਤੇ ਉਹ ਪਵਿੱਤਰ ਧਰਤੀ, ਬੇਬੇ ਜੀ ਦਾ ਅਤੇ ਭਾਈ ਜੈ ਰਾਮ ਜੀ ਦਾ ਪਿਆਰ ਵੀ ਬੜਾ ਵੱਡਾ ਹੈ ਜੀ, ਬਹੁਤ ਵੱਡਾ ਪਿਆਰ ਹੈ। ਨਹੀਂ ਤੇ ਕਿਸੇ ਵੇਲੇ ਨਾ ਵੇਖੀਦਾ ਵਾ ਵੀ ਜਗਤ ਗੁਰੂ ਬਾਬਾ ਨਾਨਕ ਉਹਨਾਂ ਦੀ ਵੱਡੀ ਭੈਣ, ਕਿਤੇ ਭੈਣ ਨੇ ਇਹ ਨਹੀਂ ਆਖਿਆ ਵੀ ਵੀਰ ਜੀ ਮੇਰੇ ਘਰ ਕੋਈ ਸੰਤਾਨ ਨਹੀਂ ਹੈਗੀ, ਮੇਰੀ ਝੋਲੀ ਭਰ ਦਿਓ। ਵੇਖੋ ਕਿੱਡੀ ਭਾਣੇ ਦੇ ਵਿੱਚ ਰਹਿਣ ਵਾਲੀ, ਹੁਕਮ ਦੇ ਵਿੱਚ ਰਹਿਣ ਵਾਲੀ, ਤੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ
ਆਪਣੀ ਉਦਾਸੀਆਂ ਤੋਂ ਵਾਪਸ ਆਏ ਨੇ ਅਤੇ ਕਹਿੰਦੇ ਨੇ ਵੀਰ ਜੀ ਇੱਕ ਮੇਰੀ ਬੇਨਤੀ ਆ, ਕੱਲ੍ਹ ਦਾ ਦਿਨ ਤੁਸੀਂ ਨਾ ਇੱਥੇ ਰਿਹੋ, ਕੱਲ੍ਹ ਮੈਂ ਸਰੀਰ ਨੂੰ ਤਿਆਗ ਦੇਣਾ ਵਾ, ਸਰੀਰ ਦੇ ਵਿੱਚੋਂ ਚਲੇ ਜਾਣਾ ਵਾ, ਅਤੇ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਚਰਨਾਂ ਦੇ ਵਿੱਚ ਹੀ ਲੀਨ ਹੋ ਜਾਂ। ਅਤੇ ਜਦੋਂ ਮੈਂ ਸਰੀਰ ਦੇ ਵਿੱਚੋਂ ਨਿਕਲਣਾ ਵਾ ਤਾਂ ਉਦੋਂ ਤੁਸੀਂ ਮੇਰੇ ਕੋਲ ਹੋਇਓ। ਵਾਹਿਗੁਰੂ। ਇਹ ਅਖਤਿਆਰ ਸੀ ਨਾ। ਹਾਂਜੀ ਸੰਗਤ ਜੀ, ਉਹਨਾਂ ਕੋਲੋਂ ਇਹ ਅਖਤਿਆਰ ਹੁੰਦੇ ਨੇ। ਠੀਕ ਹੈ, ਸਾਡੇ ਲੋਕਾਂ ਵਾਸਤੇ ਤਾਂ ਹੁੰਦਾ ਕਿ ਕੇਲ ਕਰਿੰਦੇ ਅੰਜ ਨੂੰ ਚਿੰਤੇ ਬਾਜ ਪਏ, ਸਾਡੇ ਵਾਸਤੇ ਤਾਂ ਚਿੰਤੇ ਪੈ ਸਕਦੇ ਨੇ, ਪਰ ਉਹ ਆਪਣੀ ਮਰਜ਼ੀ ਦੇ ਨਾਲ ਆਉਂਦੇ ਨੇ ਅਤੇ ਮਰਜ਼ੀ ਨਾਲ ਜਾਂਦੇ। ਰੁਤਬਾ ਹੁੰਦਾ ਹੈ ਨਾ, ਹਰ ਕਿਸੇ ਦਾ ਲੈਵਲ ਹੈ। ਹੁਣ ਗੁਰੂ ਨਾਨਕ ਸਾਹਿਬ ਦੀ ਵੱਡੀ ਭੈਣ, ਉਹ ਕੀ ਸ਼ਕਤੀ ਹੋਏਗੀ? ਆਪਾਂ ਤਾਂ ਬੇਬੇ ਜੀ ਕਹਿ ਕੇ ਆਪਾਂ ਨੂੰ ਉਹਨਾਂ ਨੂੰ ਵਿਚਾਰ ਲੈਂਦੇ, ਚਲੋ ਪਿਆਰ ਦੇ ਨਾਲ ਬੇਬੇ ਲਫ਼ਜ਼ ਵੀ ਬੜਾ ਪਿਆਰਾ ਹੈ, ਪਰ ਉਹਨਾਂ ਦੀ ਹਸਤੀ ਜਿਹੜੀ ਹੈ ਨਾ, ਦਰਗਾਹੀ ਹਸਤੀ, ਉਹ ਸ਼ਾਇਦ ਮੈਨੂੰ ਲੱਗਦਾ ਕਿ ਅਜੇ ਪ੍ਰਗਟ ਸਾਡੇ ਮਨਾਂ ਦੇ ਵਿੱਚ ਨਹੀਂ ਹੋਈ। ਇਹ ਜਿਹੜੀਆਂ ਛੋਟੀਆਂ ਛੋਟੀਆਂ ਘਟਨਾਵਾਂ ਨੇ, ਇਹ ਪ੍ਰਗਟ ਕਰਦੀਆਂ ਨੇ ਕਿ ਬੇਬੇ ਜੀ ਕਹਿੰਦੇ ਕਿ ਵੀਰ ਜੀ ਆਪਾਂ ਜਾਣਾ ਤੇ ਹੁਣ ਤੁਸੀਂ ਇੱਥੇ ਰਹੋ। ਫਿਰ ਵੇਖੋ ਬੇਬੇ ਜੀ ਨੇ ਇਹ ਗੱਲ ਕਹਿ ਦਿੱਤੀ, ਚਲੋ ਬੇਬੇ ਜੀ ਦਾ ਜਿਹੜਾ ਵਾ ਉਹ ਸਾਰਾ ਸਰੀਰ ਦੀ ਸੰਭਾਲ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ। ਹੁਣ ਭਾਈਆ ਜੈ ਰਾਮ ਜੀ ਕਹਿੰਦੇ ਨੇ ਗੁਰੂ ਨਾਨਕ ਜੀ ਮੇਰੀ ਵੀ ਇੱਕ ਇੱਛਾ ਵਾ ਕਿ ਕੱਲ੍ਹ ਪਰਸੋਂ ਨੂੰ ਮੈਂ ਵੀ ਚਲੇ ਜਾਣਾ ਵਾ, ਮੈਂ ਵੀ ਚਲੇ ਜਾਣਾ ਅਤੇ ਮੇਰੇ ਜਿਹੜਾ ਵਾ ਅੰਤਿਮ ਸਮੇਂ ਮੇਰੇ ਲਾਗੇ ਤੁਸੀਂ ਹੋਇਓ, ਮੈਂ ਤੁਹਾਡੇ ਚਰਨਾਂ ਦੇ ਵਿੱਚ ਲੀਨ ਹੋਣਾ ਵਾ। ਕਿਆ ਕਮਾਈਆਂ ਨੇ ਹੈ, ਜਿਸ ਰੱਬ ਕੋਲ ਜਾਣਾ ਉਹਨੂੰ ਕਹਿੰਦੇ ਤੂੰ ਇੱਥੇ। ਕਿੱਡੀ ਵੱਡੀ ਗੱਲ ਹੈ ਸੰਗਤ ਜੀ, ਕਿਉਂਕਿ ਇਹ ਉਹ ਲੋਕ ਸਨ ਜਿਹੜੇ ਸਮਝ ਚੁੱਕੇ ਸੀ। ਕਈਆਂ ਨੂੰ ਤਾਂ ਗੁਰੂ ਸਾਹਿਬ ਜੀ ਨੇ ਸਮਝਣ ਹੀ ਨਹੀਂ ਨਾ ਦਿੱਤਾ, ਨਾਨਕ ਨੀਚ ਕਹੇ ਵਿਚਾਰ, ਐਸੇ ਅਲਫਾਜ਼ ਵਰਤ ਵਰਤ ਕੇ। ਪਰ ਇਹ ਉਹ ਲੋਕ ਸਨ ਜਿਹੜੇ ਸਮਝ ਚੁੱਕੇ ਸਨ ਕਿ ਇਹ ਰੱਬ ਆ, ਇਹ ਰੱਬ ਸਾਡੇ ਕੋਲ ਆਇਆ ਹੋਇਆ, ਤੇ ਜਿਸ ਦਰਗਾਹ ਦੇ ਵਿੱਚ ਜਾਣਾ ਉਹ ਦਰਗਾਹ ਦਾ ਮਾਲਕ ਤਾਂ ਇੱਥੇ ਹੀ ਹੈ ਪਹਿਲਾਂ ਹੀ। ਕੈਸੇ ਕੈਸੇ ਉੱਚੇ ਕਰਮਾਂ ਵਾਲੇ ਲੋਕ ਨੇ, ਕਿੰਨੀਆਂ ਮਹਾਨ ਪਵਿੱਤਰ ਆਤਮਾਵਾਂ। ਅਸੀਂ ਗਿਆਨੀ ਜੀ ਜਦੋਂ ਗਏ ਨਾ ਸੁਲਤਾਨਪੁਰ ਲੋਧੀ, ਸਮਾਂ ਮਿਲਿਆ ਸਾਰੇ ਗੁਰਧਾਮਾਂ 'ਤੇ ਜਿੰਨੇ ਜਿਹੜੇ ਵੀ ਇਤਿਹਾਸਕ, ਉੱਥੇ ਜਾ ਕੇ ਮਹਿਸੂਸ ਹੁੰਦਾ ਕਿ ਆਪਾਂ ਸਿਰਫ ਗੁਰੂ ਨਾਨਕ ਸਾਹਿਬ ਦੀ ਮਿਹਰ ਹੀ ਨਹੀਂ ਲੈ ਕੇ ਆਏ, ਆਪਾਂ ਭਾਈਆ ਜੀ ਦੀ ਵੀ ਮਿਹਰ ਲਈ ਹੈ, ਮਾਤਾ ਬੇਬੇ ਨਾਨਕੀ ਜੀ ਦੀ ਵੀ ਮਿਹਰ ਲਈ ਹੈ, ਹੈ ਮਾਤਾ ਸੁਲੱਖਣੀ ਜੀ ਦੀ ਵੀ ਮਿਹਰ ਲਈ ਹੈ, ਉੱਥੇ ਬਾਬਾ ਸ਼੍ਰੀ ਚੰਦ ਜੀ ਮਹਾਨ ਤਪੱਸਵੀ ਉਹਨਾਂ ਦੀ ਵੀ ਮਿਹਰ ਹੈ, ਹੈ ਬਾਬਾ ਲਖਮੀ ਦਾਸ ਜੀ। ਵੇਖੋ ਗੱਲ ਕਰ ਲੈਣੀ ਛੋਟੀ ਹੈ, ਹੈ ਵੱਡਾ ਭਰਾ ਕਹਿੰਦਾ ਕਿ ਇਹ ਤਾਂ ਲੇਖਾ ਦੇਣਾ ਪੈਣਾ, ਕਹਿੰਦੇ ਚਲੋ ਆਪਾਂ ਲੇਖਾ ਹੀ ਦੇਣ ਚੱਲਦੇ ਹਾਂ। ਇਹ ਗੱਲਾਂ ਕਰ ਲੈਣੀਆਂ ਸੌਖੀਆਂ ਨੇ, ਉਹਨਾਂ ਨੂੰ ਟਿਚਰਾਂ ਕਰ ਲੈਣੀਆਂ ਸੌਖੀਆਂ। ਅੱਜ ਬੜੇ ਗਿਆਨਵਾਨ ਪੁਰਸ਼ ਜੰਮ ਕੇ ਆ, ਜਿਹੜੇ ਆਪਣੇ ਆਪ ਨੂੰ ਕਹਿੰਦੇ ਅਪਗ੍ਰੇਡ ਹੋ ਗਏ ਆ, ਉਹ ਇੰਨਾ ਮਹਾਨ ਹਸਤੀਆਂ ਨੂੰ ਛਟਿਆਉਣ ਦੇ ਵਿੱਚ ਆਪਣੀ ਵਡਿਆਈ ਸਮਝ ਰਹੇ ਨੇ, ਪਰ ਉਹ ਬਹੁਤ ਉੱਚੇ ਨੇ। ਅਤੇ ਮੈਂ ਸਮਝਦਾ ਕਿ ਸੁਲਤਾਨਪੁਰ ਲੋਧੀ ਦੀ ਧਰਤੀ 'ਤੇ ਜਦੋਂ ਜਾਈਏ ਨਾ, ਤਾਂ ਪੂਰੇ ਗੁਰੂ ਪਰਿਵਾਰ ਤੋਂ ਮੇਰਾ ਲਈ। ਅਤੇ ਸੱਚਮੁੱਚ ਆਹ ਜਿਹੜੀਆਂ ਤੁਸੀਂ ਵਿਚਾਰਾਂ ਸਾਂਝੀਆਂ ਕੀਤੀਆਂ ਨੇ, ਭਾਈਆ ਜੀ ਵੀ ਕਹਿੰਦੇ ਕਿ ਹੁਣ ਆਪਾਂ ਵੀ ਜਾਣਾ ਹੈ ਜੀ, ਤੁਸੀਂ ਕੋਲ ਹੀ ਰਹੋ ਹੁਣ। ਕੈਸੇ ਕਰਨੀ ਕਮਾਈ ਵਾਲੇ ਪੁਰਸ਼ ਹਨ ਜੀ। ਗਿਆਨੀ ਜੀ ਜਦੋਂ ਸਾਈ ਮਿੱਠੇ ਦੇ ਕੋਲ ਜਾਂਦੇ ਹੈ ਨਾ ਗੁਰੂ ਨਾਨਕ ਦੇਵ ਜੀ, ਅਜੇ ਤੁਰੇ ਹੀ ਜਾ ਰਹੇ ਨੇ, ਇੱਕ ਬਾਬਾ ਅਕਾਲ ਰੂਪ ਤੇ ਦੂਜਾ ਰਬਾਬੀ ਮਰਦਾਨਾ, ਕਹਿੰਦੇ ਨੇ ਜਾ ਰਹੇ ਨੇ, ਤੇ ਸਾਈ ਮਿੱਠਾ ਕਹਿੰਦਾ ਵਾ ਆਪਣੇ ਚੇਲਿਆਂ ਨੂੰ ਲਾਗੇ ਬੈਠੇ ਹੋਏ ਨੇ, ਕਹਿੰਦੇ ਨੇ ਉਹ ਗੁਰੂ ਨਾਨਕ ਆ ਰਿਹਾ ਵਾ, ਗੁਰੂ ਨਾਨਕ ਆ ਰਿਹਾ ਵਾ, ਤੇ ਇਹਨੂੰ ਮੈਂ ਏਦਾਂ ਜਿੱਦਾਂ ਦੁੱਧ ਦੇ ਤੋਂ ਮਲਾਈ ਲਾਈ ਦੀ ਹੈ ਨਾ, ਏਦਾਂ ਕਰ ਦੇਣਾ ਵਾ, ਤੇ ਇੱਧਰ ਜਾਣੀ ਜਾਣ ਸਤਿਗੁਰੂ। ਕਹਿੰਦੇ ਨੇ ਮਰਦਾਨਾ ਜੀ
ਸਾਈ ਮਿੱਠਾ ਕਹਿ ਰਿਹਾ ਵੀ ਮੈਂ ਗੁਰੂ ਨਾਨਕ ਨੂੰ ਦੁੱਧ ਦੀ ਤਰ੍ਹਾਂ ਨਿਤਾਰ ਦੇਣਾ ਵਾ ਤੇ ਕਹਿੰਦੇ ਮਿਲ ਲੈਂਦੇ ਨੂੰ ਆਪਾਂ ਨਿੰਬੂ ਦੀ ਤਰ੍ਹਾਂ ਇਹਨੂੰ ਜੋੜ ਦੇਣਾ ਵਾ। ਜਦੋਂ ਇੰਨੇ ਬਚਨ ਕਹੇ ਗੁਰੂ ਨਾਨਕ ਦੇਵ ਜੀ ਨੇ ਕਿਉਂਕਿ ਉਹ ਵੀ ਕਮਾਈ ਵਾਲੀ ਰੂਹ ਸੀ ਜਾਣ ਗਿਆ ਉਹ ਕਹਿੰਦਾ ਚਲੋ ਭਾਈ ਜਾ ਕੇ ਗੁਰੂ ਨਾਨਕ ਨੂੰ ਅੱਗੇ ਜਾ ਕੇ ਸਤਿਕਾਰ ਦਈਏ ਸਤਿਕਾਰ ਦੇ ਨਾਲ ਆਪਣੇ ਡੇਰੇ ਤੇ ਲਿਆਈਏ ਤੇ ਚੇਲੇ ਉਹਦੇ ਕਹਿੰਦੇ ਆ ਵੀ ਹੁਣੇ ਤੇ ਤੁਸੀਂ ਕਹਿੰਦੇ ਵੀ ਦੁੱਧ ਦੀ ਤਰ੍ਹਾਂ ਨਿਤਾਰ ਦੇਣਾ ਵਾ ਕਹਿੰਦੇ ਨੇ ਮੈਂ ਤੇ ਦੁੱਧ ਦੀ ਤਰ੍ਹਾਂ ਕਿਹਾ ਵਾ ਤੇ ਉਹਨੇ ਨਿੰਬੂ ਦੀ ਤਰ੍ਹਾਂ ਕਹਿ ਦਿੱਤਾ ਨਾਨਕ ਦੇਵ ਜੀ ਨੇ ਨਿੰਬੂ ਦੀ ਤਰ੍ਹਾਂ ਕਹਿ ਦਿੱਤਾ ਕਹਿੰਦੇ ਦੁੱਧ ਦੇ ਉੱਤੋਂ ਮਲਾਈ ਲਾ ਲੈ ਦੁੱਧ ਫਿਰ ਵੀ ਕੰਮ ਆ ਜਾਂਦਾ ਵਾ ਪਰ ਜਿਹੜਾ ਨਿੰਬੂ ਨਿਚੋੜਿਆ ਜਾਂਦਾ ਹੈ ਨਾ ਉਹਦਾ ਕੋਲ ਕਿਸੇ ਕੰਮ ਨਹੀਂ ਹੁੰਦਾ ਉਹ ਤਾਂ ਫਿਰ ਐਵੇਂ ਗਲੀਆਂ ਨਾਲੀਆਂ ਚ ਰੋਲਣ ਵਾਲੀ ਚੀਜ਼ ਰਹਿ ਜਾਂਦੀ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੇਡਾਂ ਤੇ ਉਹਨਾਂ ਨੂੰ ਮਿਲਣ ਵਾਲੀਆਂ ਮੈਂ ਸਮਝਦਾ ਸਾਰੀਆਂ ਰੂਹਾਂ ਹੀ ਬੜੀਆਂ ਉੱਤਮ, ਚਾਹੇ ਉਹ ਕਿਸੇ ਵੀ ਰੂਪ ਚ ਹੈ। ਉਹ ਵਲੀ ਜਿਹੜਾ ਸੀ ਕੰਧਾਰ ਵਾਲਾ, ਵਲੀ ਕੰਧਾਰੀ, ਸੋ ਸਾਨੂੰ ਕਿੰਨਾ ਕੁਝ ਸਿਖਾ ਗਏ ਤੇ ਕਿੰਨਾ ਕੁਝ ਸਮਝਾ ਗਏ ਤੇ ਕਿੱਥੇ ਕਿੱਥੇ ਚਸ਼ਮੇ ਫੁਟਾ ਗਏ ਜਿੱਥੇ ਵੀ ਗਏ ਨੇ। ਅੱਜ ਆਪਾਂ ਕਹਿੰਦੇ ਕਿ ਬਾਬੇ ਨੇ ਕਰਾਮਾਤ ਨੀ ਕੀਤੀ, ਜਿੰਨੀਆਂ ਬਾਬੇ ਨੇ ਕੀਤੀਆਂ ਉਹਨੀਆਂ ਕਿਸੇ ਨੇ ਕੀਤੀਆਂ ਹੀ ਨਹੀਂ। ਉਹ ਬਾਬੇ ਦੀ ਉਦਾਸੀ ਦੇ ਨਾਲ ਚਲੀ ਗਈ ਸਹੀ ਵੇਖੀਏ ਜਿੱਥੇ, ਕਿਉਂਕਿ ਉਸ ਵੇਲੇ ਪਾਣੀ ਦੀ ਬੜੀ ਵੱਡੀ ਸਮੱਸਿਆ ਸੀ ਤੇ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਚਸ਼ਮੇ ਪਤਾ ਹੀ ਨੀ ਕਿੱਥੇ ਕਿੱਥੇ ਹੈਗੇ ਜੇ। ਇਹ ਤਾਂ ਹੁਣ ਜਿਹੜੇ ਹੁਣ ਜਾ ਰਹੇ ਨੇ ਨਾ ਖੋਜੀ, ਉਹ ਪਤਾ ਕਰਦੇ ਨੇ। ਜਿੱਥੇ ਵੀ ਕੋਈ ਬੇਨਤੀ ਕਰਦਾ ਸੀ ਬਾਬਾ ਉੱਥੇ ਹੀ ਜਲ ਦਾ ਸਰੋਤ ਲਾ ਦਿੰਦਾ ਸੀ ਛਕੋ। ਉਹ ਚਾਹੇ ਡਾਂਗ ਮਾਰ ਸਥਾਨ ਆ, ਚਾਹੇ ਉੱਥੇ ਆ ਅਫਗਾਨਿਸਤਾਨ ਦੇ ਵਿੱਚ ਨਾਨਕ ਚੀਰਾ ਸਾਹਿਬ ਤਾਂ ਹੈ ਹੀ ਆ ਤੇ ਅਫਗਾਨਿਸਤਾਨ ਦੇ ਵਿੱਚ ਉਹ ਦੱਸਦੇ ਨੇ ਕਿ ਪਤਾ ਹੀ ਨੀ ਜਿੱਥੇ ਜਿੱਥੇ ਵੀ ਮਹਾਰਾਜ ਗਏ ਨੇ ਉੱਥੇ ਹੀ ਉਹਨਾਂ ਦੇ ਨਾਂ ਦਾ ਚਸ਼ਮਾ। ਸੋ ਗੁਰੂ ਬਾਬੇ ਨੂੰ ਅਸੀਂ ਆਪਣੇ ਦਾਇਰੇ ਚ ਨਾ ਕੈਦ ਕਰੀਏ, ਆਪਾਂ ਉਹਨਾਂ ਦੇ ਦਾਇਰੇ ਚ ਕੈਦ ਹੋ ਜਾਈਏ। ਸਾਡੇ ਦਾਇਰੇ ਚ ਉਹਨਾਂ ਆਉਣਾ ਨੀ ਕਿਉਂਕਿ ਅਸੀਂ ਤਾਂ ਕੁਛ ਵੀ ਨਹੀਂ ਆ, ਪਰ ਉਹ ਬੜਾ ਵੱਡਾ ਹੈ ਬਾਪੂ ਸਾਡਾ। ਅਸੀਂ ਉਹਦੇ ਹੀ ਬੁੱਕਲ ਦੇ ਵਿੱਚ ਚਲੇ ਜਾਈਏ, ਉਹਨੂੰ ਆਪਣੇ ਛੋਟੇ ਦਾਇਰਿਆਂ ਵਿੱਚ ਨਾ ਲੈ ਕੇ ਆਈਏ, ਉਹਨੇ ਆਉਣਾ ਨਹੀਂ ਸਾਡੇ ਛੋਟੇ ਦਾਇਰਿਆਂ 'ਚ, ਆਪਾਂ ਉਹਦੇ ਹੋ ਜਾਈਏ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਆਪਾਂ ਕੁਝ ਵਿਚਾਰਾਂ ਦੀ ਸਾਂਝ ਕੀਤੀ ਹੈ ਸੰਗਤ ਜੀ। ਆਉਂਦੇ ਦਿਨਾਂ ਵਿੱਚ ਗੁਰੂ ਸਾਹਿਬ ਹੋਰ ਕਿਰਪਾ ਕਰਨ ਅਤੇ ਅੱਗੋਂ ਸਮਾਂ ਫਿਰ ਸਾਨੂੰ ਪੋਹ ਦੀਆਂ ਉਹ ਰਾਤਾਂ ਆਉਣ ਰਹੀਆਂ ਨੇ, ਸਾਡੀ ਚਿੱਤ ਵਿੱਚ ਆਉਣ ਗਈਆਂ, ਸਾਨੂੰ ਬੜਾ ਕੁਝ ਸਮਝਾਉਣ ਗਈਆਂ। ਸੋ ਆਪਾਂ ਉਹਦੇ ਨਾਲ ਵੀ ਜੁੜਾਂਗੇ। ਸੋ ਸਾਡੀ ਇੰਨੀ ਸੇਵਾ ਆਪ ਜੀ ਨੇ ਪ੍ਰਵਾਨ ਕਰਨੀ, ਕਹਿੰਦੇ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।